थैंक यू जी डॉक्टर दलगीर जी, बहुत अच्छा आप जी ने वर्णन किया। रिद्ध सिद्ध अवरा साध गुरमत दे विच रिद्धियां सिद्धियां करामातां दा की रोल है, पर जे एक्चुअली देखा जाए जिहड़ा अज दा नौजवान है, मेरी लड़की है लॉयर है, मैनू कहिंदी डैडी पिता जी भई जिहड़े कोई नरक सुरग धर्मराज आवागमन अगले कुत्ते दी जून पै जानी फलाने दी जून पै जानी, कहिंदी मेरी जिंदगी दा अज दी दा इहदे नाल कोई रेलेवेंस नहीं है, कोई संबंध नहीं है, मैनू इहनू गल्लां नू ना सुनाओ, मैं ते जे अज सप्प बनिया होया अज कुत्ता बनिया मैं उहनू जिंदगी नू की करां, उहदी गल करो मेरे नाल। इह साडा नौजवान अज दा इह चाहुंदा हैगा, पर साडे दादे पड़दादियां तों साडे विच इह गल्लां चलियां हुंदियां ने, इह सच है। सानू इस नू थोड़ा जिहा जानण दी कोशिश करिए कि इह कित्थों आईआं ने, किस तरह बढ़िया ने, असी कितों ये अपना लिया ने, तो उस तो असी छुटकारा किमें पाना। तो साढ़े सामने विद्वान सरदार प्रोफेसर जोगिंदर सिंह जी लुधियाने तो बड़ा उन्होंने 30-35 साल का एक्सपीरियंस है, इस पक्षों बड़े ही सुलझे हुए सूझवान विद्वान ने, बड़ी प्यारी ते निम्रता नाल गल करते हैं। आओ उन्होंने विचार सुनिए। सरदार जोगिंदर सिंह जी, सत्कारयोग प्रबंधक साहबान, पंथ का दर्द रखने वाले गुरमत बलाखियो, सिनेमर फतेह प्रवान करनी, वाहगुरु जी का खालसा वाहगुरु जी की फतेह। मनुख हमेशा तो यह चाहता रहा कि दुनिया अंदर उसका सत्कार होवे, हर मनुख अपना सत्कार चाहता है, ते सत्कार आम करके समर्थावाना दा हुंदा है, जिदे कोल धन दी समर्था होवे, ताकत दी समर्था होवे, जिन्हां नूं आपां शक्तियां कहने आ। आदकाल तो ही मनुख दी इच्छा रही है कि उहदे कोल शक्तियां होण, ते उह शक्तियां नाल लोकी मेरा सत्कार करन, लोक मेरे अगे झुकण। तो एक शक्ति नाल कई बार दूजी शक्ति प्राप्त की जाती है, जिदे कोल शरीरक शक्ति है वह शरीरक शक्ति विखा के पैसे कमांदा, तो बेअंत पैसे कमा के धन की शक्ति वह प्राप्त करता। अज आप देखते हैं इस फील्ड के अंदर, खेडों के अंदर, तो होर जी फिजिकल फिटनेस है, ये बहुत लोग पैसे कमा रहे हैं। इस तरह जिन्हों को पैसा है बहुत ज़्यादा, धन की शक्ति है, वो बंदा मनुखा नू खरीद सकता है, खरीद के मनुखी शक्ति नू वरतदा है। वड़े वड़े राजे महाराजे बेअंत धन दौलत के मालक, वड़िया वड़िया फौजा रख के मनुखी शक्ति नू वरतदे रहे, ता कि लोग उन्हां दा सत्कार करन, उन्हां दे सामने झुकन। ते आपां सारे जानते हैं अज खासकर इंडिया के अंदर चोणां दे अंदर वड्डे वड्डे लीडर ये मनुखी शक्ति नू पैसे नाल खरीद के चोणां जितते हैं, चाहे गुंडियां दे रूप च, बदमाशां दे रूप च, या मैन पावर दे रूप च। वो चाहुंदे ने लोग साडा माण करन, ते वड्डे वड्डे राजे अमीर वड्डे वड्डे बहादुर योधे जरनैल दुनिया विच चाहुंदे सन साडा माण सत्कार करन लोकी। लेकिन बड़ा अजीब एक वर्तारा है कि धर्म की दुनिया अंदर भी बंदा चाहता है कि लोग मेरा सत्कार करन, मेरे अगे झुकन। तो वड़े वड़े धर्मिया ने यह गल्लां चलाईया कि साढ़े कोल भी शक्ति है। आम करके कहा जाता है कि फकीर कोल कौडी होवे तो वह कौडी का नहीं, तो जे गृहस्थी कोल कौडी ना होवे तो वह कौडी का नहीं। पल्ले धन ना रख दे पंछी और फकीर कहावत चलिया, तो फकीर बंदिया ने यह गल्लां चलाईया कि साडे कोल भी शक्ति है, वह है मन की शक्ति, साडे कोल मानसिक ताकत हैं, असी जो चाहिए कर सकते हैं। तो ये ताकत जिन्होंने उन्होंने करामातों का नाम दिता, उन्होंने दुनिया अंदर इन्हों का प्रचार किया। तकरीबन हर संसार का धर्म करामात यकीन करता सिवाय सिख धर्म के,
ਅਤੇ ਇਹਨਾਂ ਲੋਕਾਂ ਨੇ ਬੜੀ ਤਰਤੀਬ ਬਣਾ ਕੇ, ਖਾਸ ਕਰ ਹਿੰਦੁਸਤਾਨ ਦੇ ਪੁਰਾਣੇ ਚਿੰਤਕ ਜਿਹੜੇ ਬੜੇ ਚੰਗੇ ਵੀ ਹੋਏ, ਪਰ ਬਹੁਤ ਸਾਰੀਆਂ ਗੱਲਾਂ ਪੁਰਾਣੇ ਸਮੇਂ 'ਚ ਰੈਲੇਵੈਂਟ ਹੋ ਸਕਦੀਆਂ ਅੱਜ ਨਹੀਂ ਹਨ, ਅਤੇ ਬਹੁਤ ਗੱਲਾਂ ਅੰਧ ਵਿਸ਼ਵਾਸ ਅਤੇ ਹੋਰ ਚੀਜ਼ਾਂ ਵੀ ਸਾਨੂੰ ਮਿਲਦੀਆਂ। ਇਹਨਾਂ ਨੇ ਬਾਕਾਇਦਾ ਤਰਤੀਬ ਬਣਾ ਕੇ 9 ਨਿਧੀਆਂ ਅਤੇ 18 ਸਿੱਧੀਆਂ ਦਾ ਪ੍ਰਚਾਰ ਕੀਤਾ ਕਿ ਜਿਹੜਾ ਬੰਦਾ ਧਰਮ ਦੇ ਰਾਹ 'ਤੇ ਚੱਲਦਾ ਉਹਨੂੰ ਕੋਈ ਸ਼ਕਤੀਆਂ ਪ੍ਰਾਪਤ ਹੁੰਦੀਆਂ ਹਨ, ਜਿਨ੍ਹਾਂ ਨੂੰ ਉਹਨਾਂ ਨੇ ਗੁਪਤ ਸ਼ਕਤੀਆਂ ਦਾ ਨਾਂ ਦਿੱਤਾ। ਅਤੇ ਉਹਨਾਂ ਨੇ ਕਿਹਾ 18 ਸਿੱਧੀਆਂ ਹਨ, 9 ਨਿਧੀਆਂ, ਨਿਧੀਆਂ ਖਜ਼ਾਨੇ ਨੂੰ ਕਹਿੰਦੇ ਨੇ, ਅਤੇ ਉਹ ਕਹਿੰਦੇ ਨੇ 18 ਸਿੱਧੀਆਂ ਹਨ, ਜੇ ਅਸੀਂ ਭਗਤੀ ਕਰਦੇ ਹਾਂ ਇਹਦੇ ਨਾਲ ਸਾਨੂੰ ਇਹ ਮਾਨਸਿਕ ਤਾਕਤਾਂ ਜਿਨ੍ਹਾਂ ਨੂੰ ਆਪਾਂ ਸੁਪਰ ਨੈਚੁਰਲ ਪਾਵਰਸ ਕਹਿੰਦੇ ਹਾਂ, ਇਹ ਪ੍ਰਾਪਤ ਹੋ ਜਾਂਦੀਆਂ। ਅਤੇ 18 ਸਿੱਧੀਆਂ 'ਚੋਂ 8 ਸਿੱਧੀਆਂ ਜਿਹੜੀਆਂ ਉਹਨਾਂ ਨੇ ਮੁੱਖ ਗਿਣੀਆਂ, ਜਿਨ੍ਹਾਂ ਨੂੰ ਅਣਮਾਂ, ਲਗਮਾਂ, ਗਰਮਾਂ, ਮਹਿਮਾਂ, ਵਸ਼ਤਾ, ਈਸ਼ਤਾ, ਪ੍ਰਕਾਮੇ ਪ੍ਰਾਪਤੀ ਇਹ ਕਿਹਾ ਜਾਂਦਾ ਹੈ। ਇਹਦਾ ਭਾਵ ਕੀ ਹੈ? 8 ਸਿੱਧੀਆਂ ਅਣਮਾਂ ਵਿੱਚ ਛੋਟਾ ਹੋ ਜਾਣਾ, ਸਰੀਰ ਨੂੰ ਚਾਹੀਏ ਤਾਂ ਛੋਟਾ ਕਰ ਲਈਏ, ਸਰੀਰ ਨੂੰ ਚਾਹੀਏ ਤਾਂ ਜਿੰਨਾ ਮਰਜ਼ੀ ਵੱਡਾ ਕਰ ਲਈਏ, ਹੌਲਾ ਫੁੱਲ ਕਰ ਲਈਏ, ਇੰਨਾ ਭਾਰਾ ਕਰ ਲਈਏ ਕੋਈ ਚੁੱਕ ਨਾ ਸਕੇ ਸਰੀਰ ਨੂੰ, ਇਸ ਤਰ੍ਹਾਂ ਚਾਹੀਏ ਕਿਸੇ ਦੇ ਮਨ ਦੀ ਗੱਲ ਜਾਣ ਲਈਏ, ਕਿਸੇ ਚਾਹੀਏ ਕਿਸੇ ਨੂੰ ਆਪਾਂ ਆਪਣੇ ਵੱਸ ਵਿੱਚ ਕਰ ਲਈਏ, ਵਸ਼ਤਾ, ਵਸ਼ੀਕਰਨ ਮੰਤਰ ਵੀ ਚਲਾਏ ਹੋਏ ਨੇ। ਅਤੇ ਉਹਨਾਂ ਨੇ ਇਹਨਾਂ ਗੱਲਾਂ ਦਾ ਪ੍ਰਚਾਰ ਕੀਤਾ ਕਿ ਅਸੀਂ ਜਿਹੜੇ ਬੰਦੇ ਹਾਂ, ਫਕੀਰ ਹਾਂ, ਧਰਮੀ ਹਾਂ, ਸਾਡੇ ਕੋਲ ਮਾਨਸਿਕ ਤਾਕਤਾਂ ਹਨ, ਜਿਹਨੂੰ ਚਾਹੀਏ ਵਰ ਦੇ ਕੇ ਉਹਦੇ ਕੋਲ ਉਹਨੂੰ ਉਹਦੇ ਕੋਲ ਰੇਲਾਂ ਮੇਲਾਂ ਹੋ ਜਾਣ, ਧਨ ਹੀ ਧਨ ਹੋ ਸਕਦਾ, ਜਿਹਨੂੰ ਚਾਹੀਏ ਵਰ ਦੇ ਕੇ ਪੁੱਤਰਾਂ ਦੀਆਂ ਦਾਤਾਂ ਦੇ ਸਕਦੇ ਹਾਂ, ਦੁਨਿਆਵੀ ਪਦਾਰਥ ਦੇ ਸਕਦੇ ਹਾਂ। ਹੈਰਾਨੀ ਦੀ ਗੱਲ ਹੈ ਕਿ ਯੋਗੀ ਲੋਕ, ਕਿਉਂਕਿ ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਇਹ ਯੋਗ ਸ਼ਾਸਤਰ, ਯੋਗ ਸ਼ਾਸਤਰ ਜਿਹਨੂੰ ਕਹਿੰਦੇ ਹਾਂ, 6 ਸ਼ਾਸਤਰਾਂ 'ਚੋਂ ਇੱਕ ਹੈ ਪਤੰਜਲੀ ਜੀ ਦਾ ਕਰਤਾ, ਉਹਨੇ ਲਿਖੀਆਂ ਨੇ। ਅਤੇ ਉਹ ਦੱਸਦੇ ਨੇ ਵੀ ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਇਹਦੇ ਨਾਲ ਅਸੀਂ ਤੁਹਾਨੂੰ ਦੁਨਿਆਵੀ ਪਦਾਰਥ ਜੋ ਚਾਹੀਏ ਦੇ ਸਕਦੇ ਹਾਂ, ਮੂੰਹ ਮੰਗੇ ਵਰ ਦੇ ਸਕਦੇ ਹਾਂ। ਹੱਦ ਹੋ ਗਈ ਵੀ ਘਰ ਬਾਰ ਤਿਆਗ ਕੇ ਯੋਗੀ ਬਣਦਾ। ਅਤੇ ਪੁਰਾਣੇ ਸਮੇਂ ਦੇ ਯੋਗੀ ਫਿਰ ਵੀ ਚੰਗੇ ਸਨ, ਵਿਚਾਰੇ ਘਰ ਬਾਰ ਛੱਡ ਕੇ ਜੰਗਲਾਂ 'ਚ, ਕੰਧਰਾਂ 'ਚ ਰਹਿੰਦੇ ਸਨ, ਜਿਹਦੇ ਬਾਰੇ ਬਾਬਾ ਨਾਨਕ ਜੀ ਨੇ ਲਿਖਿਆ, ਉਹਨਾਂ ਆਪਣੇ ਮਤ ਦੱਸਿਆ, ਕੰਦ ਮੂਲ ਆਹਾਰੋ ਖਾਈਏ ਆਉਦੂ ਬੋਲੇ ਗਿਆਨੇ। ਅਤੇ ਉਹ ਵਿਚਾਰੇ ਜਾ ਕੇ ਰਹਿੰਦੇ ਸਨ, ਸਵਾਦਾਂ ਤੋਂ ਰਹਿਤ ਜੀਵਨ ਬਤੀਤ ਕਰਦੇ ਸਨ। ਪਰ ਅੱਜ ਕੱਲ੍ਹ ਦੇ ਯੋਗੀ, ਅੱਜ ਕੱਲ੍ਹ ਦੇ ਸਾਧੂ ਜਿਹੜੇ ਨੇ, ਉਹਨਾਂ ਨੂੰ ਬੜੀ ਇਹ ਗੱਲ ਰਾਸ ਆਈ, ਉਹ ਨਹੀਂ ਜੰਗਲਾਂ 'ਚ ਜਾਂਦੇ। ਅਤੇ ਉਹਨਾਂ ਨੇ ਤਾਂ ਵੱਡੇ ਵੱਡੇ ਸ਼ਹਿਰਾਂ 'ਚ ਡੇਰੇ ਬਣਾਏ ਨੇ। ਹੁਣੇ ਸਾਈਂ ਬਾਬਾ ਜੀ ਆਂਦਰਾ ਵਾਲਿਆਂ ਦੇ ਤੁਸੀਂ ਖਜ਼ਾਨਿਆਂ ਦਾ ਜਿਹੜਾ ਜ਼ਿਕਰ ਪੜ੍ਹਿਆ ਕਿਤਾਬਾਂ ਦੇ ਅੰਦਰ, ਜਿਹੜੇ ਥੋੜ੍ਹੀ ਜਿਹੀਆਂ ਵਿਭੂਤੀਆਂ ਦੇਣ ਵਾਂਗੂ, ਜਿਹੜੇ ਅੱਜ ਤਰਕਸ਼ੀਲ ਵੀਰ ਵੀ ਜਿਹੜੇ ਨੇ ਕਰਦੇ ਨੇ, ਜਿਹੜਾ ਮਰਜ਼ੀ ਸਿੱਖ ਸਕਦਾ। ਅਸੀਂ ਵੀ ਬੱਚਿਆਂ ਦੇ ਕੈਂਪ ਲਾਉਂਦੇ ਹਾਂ, ਉੱਥੇ ਉਹਨਾਂ ਨੂੰ ਸੱਦ ਕੇ ਉਹ ਹੱਥ ਦੀ ਸਫਾਈ ਦੇ ਟ੍ਰਿਕ ਕਰਾ ਕੇ ਦੱਸਦੇ ਹਾਂ ਬੱਚਿਆਂ ਨੂੰ, ਨਾਲ ਇਹ ਦੱਸਿਆ ਜਾਂਦਾ ਕਿਵੇਂ ਕੀਤਾ ਗਿਆ। ਜਿਨ੍ਹਾਂ ਨੇ ਪਹਿਲੀ ਵਾਰ ਅੱਗ ਬਾਲੀ ਮੰਤਰਾਂ ਨਾਲ, ਲੋਕ ਹੈਰਾਨ ਹੋ ਗਏ, ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਮੰਤਰ ਪੜ੍ਹੇ, ਹੋਮ ਯੱਗ ਕਰਨਾ, ਅੱਗ ਬਲ ਪਈ, ਲੱਕੜਾਂ ਰੱਖੀਆਂ। ਅਤੇ ਅੱਜ ਅਸੀਂ ਬੱਚਿਆਂ ਨੂੰ, ਤੁਸੀਂ ਆਪ ਬਾਲ ਸਕਦੇ ਹੋ ਵੀ ਲੱਕੜੀ ਦੇ ਟੁਕੜੇ ਰੱਖ ਕੇ ਉੱਤੇ ਪੋਟਾਸ਼ੀਅਮ ਪਰਮਾਂਗਨੇਟ, ਜਿਹੜਾ ਪਾਣੀ ਸ਼ੁੱਧ ਕਰਨ ਵਾਲੀ ਦਵਾਈ, ਲਾਲ ਦਵਾਈ ਜਿਹਨੂੰ ਕਹਿੰਦੇ, ਪਾ ਦਿਓ ਉੱਤੇ, ਗਲੈਸਰੀਨ ਪਾ ਦਿਓ, ਮੰਤਰ ਪੜ੍ਹੋ, ਭਾਵੇਂ ਗਾਲਾਂ ਕੱਢੋ, ਅੱਗ ਨੇ ਬਲ ਪੈਣਾ ਆਪਣੇ ਆਪ, ਕਿਉਂਕਿ ਕੈਮੀਕਲ ਰਿਐਕਸ਼ਨ ਹੋਣਾ। ਅੱਜ ਇਹ ਗੱਲਾਂ ਪਤਾ ਨੇ ਬੱਚੇ ਨੂੰ, ਕਿਉਂਕਿ ਗਿਆਨ ਦਾ ਯੁੱਗ ਹੈ ਔਰ ਗਿਆਨ ਦਾ ਧਰਮ ਨਾਲ ਕੋਈ ਵਿਰੋਧ ਨਹੀਂ। ਜੇ ਗਿਆਨ ਵਿਗਿਆਨ ਦੇ ਯੁੱਗ ਵਿੱਚ ਧਰਮ ਦੁਨੀਆਂ ਦੇ ਮੰਦੇ ਪੈ ਰਹੇ ਨੇ, ਕਿਉਂਕਿ ਦੁਨੀਆਂ ਦੇ ਧਰਮ ਬਹੁਤੇ ਅੰਧ ਵਿਸ਼ਵਾਸ 'ਤੇ ਆਧਾਰਿਤ ਨੇ। ਹਜ਼ਾਰਾਂ ਯੁੱਗਾਂ ਦੀਆਂ ਬਹੁਤ ਪੁਰਾਣੀਆਂ ਚਿੜੀਆਂ ਕਾਵਾਂ ਦੀਆਂ ਬਾਤਾਂ ਅਤੇ ਹੋਰ ਕਹਾਣੀਆਂ ਹਨ ਜਿਨ੍ਹਾਂ ਦਾ ਅੱਜ ਕੋਈ ਮੁੱਲ ਨਹੀਂ ਹੈ। ਅਤੇ ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਸਾਡੇ ਕੋਲ ਐਸਾ ਧਰਮ ਗ੍ਰੰਥ ਹੈ ਜਿਹਦਾ ਕੋਈ ਮੈਚ ਨਹੀਂ। ਅਤੇ ਉਹਦੇ ਵਿੱਚ ਕੋਈ ਅੱਜ ਇੱਕ ਪੰਕਤੀ ਵੀ ਅਜੇ ਤੱਕ ਗਲਤ ਨਹੀਂ ਕਰ ਸਕਿਆ ਸਕਿਆ ਅਤੇ ਸਾਇੰਸ ਵਾਲੇ ਇਹ ਖੋਜ ਰਹੇ ਨੇ, ਥੋੜ੍ਹੀ ਬਹੁਤ ਜਿਹੜੀ ਸਾਇੰਸ ਵਿੱਚ ਜ਼ਿਕਰ ਆ ਗਿਆ ਉਹਨੂੰ ਲੈ ਕੇ। ਅਤੇ ਉਹਨਾਂ ਬੰਦਿਆਂ ਨੇ ਪ੍ਰਚਾਰ ਆ ਕੇ, ਅਸੀਂ ਧਰਮੀ ਬੰਦੇ ਹਾਂ, ਅਸੀਂ ਚਾਹੀਏ ਤੁਹਾਨੂੰ ਬੜਾ ਕੁਝ ਦੇ ਸਕਦੇ ਹਾਂ। ਅਤੇ ਇਸ ਤਰ੍ਹਾਂ ਵੱਡੇ ਵੱਡੇ ਲੋਕ ਯੋਗੀਆਂ ਦੇ ਪਿੱਛੇ ਤਰਲੇ ਮਾਰਦੇ ਰਹੇ, ਕਿਉਂਕਿ ਹਰ ਕੋਈ ਇਹ ਕਰਾਮਾਤਾਂ ਦੀ ਗੱਲ ਸੁਣੇਗਾ ਅਤੇ ਉਹ ਯੋਗ ਮਤ 'ਤੇ ਚੱਲੇਗਾ, ਕਹੇਗਾ ਮੈਂ ਵੀ ਕਿਸੇ ਤਰ੍ਹਾਂ ਕੋਈ ਸ਼ਕਤੀ ਪ੍ਰਾਪਤ ਕਰ ਲਵਾਂ, ਮੈਨੂੰ ਵੀ ਐਸੀ ਤਾਕਤ ਮਿਲ ਜਾਵੇ, ਮੈਂ ਜਿਹਨੂੰ ਚਾਹਵਾਂ ਵੱਸ ਵਿੱਚ ਕਰ ਲਵਾਂ। ਔਰ ਤੁਸੀਂ ਦੇਖੋ ਕਿ ਬੜੇ ਬੜੇ ਐਵੇਂ ਜੇ ਬਾਬੇ ਜਿਨ੍ਹਾਂ ਨੂੰ ਰੋਟੀ ਨਹੀਂ ਕਿਤੋਂ ਮਿਲਦੀ, ਭੁੱਖੇ ਵੀ ਰਹਿੰਦੇ ਨੇ, ਨਸ਼ੇ ਕਰਦੇ ਨੇ, ਕੱਪੜੇ ਨਹੀਂ ਪੂਰੇ ਹੁੰਦੇ, ਉਹਨਾਂ ਪਿੱਛੇ ਚੰਗੇ ਚੰਗੇ ਅਮੀਰ ਫਿਰਦੇ ਰਹੇ, ਦੜਾ ਪੁੱਛਣ ਵਾਲੇ ਬੰਦੇ ਉਹਨਾਂ ਦੀਆਂ ਲੱਤਾਂ ਘੁੱਟਦੇ ਰਹਿੰਦੇ ਸਨ ਮਹੀਨਿਆਂ ਬੱਧੀ।
ਹੋਰ ਬੜਾ ਕੁਝ ਤੁਸੀਂ ਦੇਖਿਆ ਬਜ਼ੁਰਗਾਂ ਨੂੰ ਜ਼ਿਆਦਾ ਪਤਾ ਕਿ ਇਹਨਾਂ ਬੰਦਿਆਂ ਕੋਲੋਂ ਸ਼ਾਇਦ ਸਾਨੂੰ ਕੋਈ ਜਿਹੜਾ ਖੈਰ ਪੈ ਜਾਵੇ, ਕੋਈ ਮਾੜੀ ਜਿਹੀ ਸ਼ਕਤੀ ਪ੍ਰਾਪਤ ਹੋ ਜਾਵੇ, ਇਹਨਾਂ ਦੀ ਮਿਹਰ ਹੋ ਜਾਵੇ। ਅਤੇ ਬਾਬੇ ਨਾਨਕ ਦੀ ਗੱਲ ਕਰੀਏ, ਬਾਬੇ ਨਾਨਕ ਦੀ ਜਦੋਂ ਗੱਲ ਯੋਗੀਆਂ ਨਾਲ ਹੋਈ, ਕਈ ਜਗ੍ਹਾ ਉਹਨਾਂ ਦੀ ਗੋਸ਼ਟੀ ਹੋਈ, ਆਪਾਂ ਨੂੰ ਪਤਾ ਸੁਮੇਰ ਪਰਬਤ 'ਤੇ ਵੀ, ਅਤੇ ਆਖਰੀ ਜਿਹੜੀ ਗੋਸ਼ਟੀ ਆ ਉਹ ਅਚੱਲ ਬਟਾਲੇ ਆ, ਜਿੱਥੇ ਬਾਬਾ ਜੀ ਜਦੋਂ ਗਏ, ਕਿਉਂਕਿ ਉਹ ਘਰ ਆ ਗਏ ਸਨ ਉਦਾਸੀਆਂ ਤੋਂ ਬਾਅਦ, ਅਤੇ ਕੱਪੜੇ ਉਹ ਬਦਲ ਲੈਂਦੇ ਸਨ, ਹਿੰਦੂ ਤੀਰਥਾਂ 'ਤੇ ਗਏ ਅਤੇ ਉਹਨਾਂ ਦੇ ਪ੍ਰਵਾਨਿਤ ਕੱਪੜੇ ਪਾਏ ਸਾਧੂਆਂ ਨੇ, ਮੁਸਲਮਾਨਾਂ ਦੇ ਸਥਾਨ 'ਤੇ ਗਏ ਅਤੇ ਉਹਨਾਂ ਦੇ ਪ੍ਰਵਾਨਿਤ ਹਰੇ ਕੱਪੜੇ ਪਾਏ, ਜਿਹਨੂੰ ਨੀਲ ਬਸਤਰ ਕਹਿੰਦੇ ਹਾਂ। ਮੈਨੂੰ ਜਿਵੇਂ ਪਤਾ ਲੱਗਾ ਵੀ ਪਰਸ਼ੀਅਨ ਦੇ ਅੰਦਰ ਨੀਲ ਹਰੇ ਨੂੰ ਕਹਿੰਦੇ ਨੇ, ਤਾਂ ਉਹ ਕੱਪੜੇ ਪਾਏ ਉਹਨਾਂ ਨੇ, ਅਤੇ ਉਹਨਾਂ ਦਾ ਕੱਪੜਿਆਂ ਦੇ ਨਾਲ ਸੰਬੰਧ ਨਹੀਂ ਸੀ ਕੋਈ ਧਰਮ ਦਾ, ਕਿਉਂਕਿ ਕੱਪੜਿਆਂ 'ਤੇ ਬੇਸ ਨਹੀਂ ਆ ਬਾਬੇ ਨਾਨਕ ਦਾ ਧਰਮ। ਅੱਜ ਭਾਵੇਂ ਵੱਖਰੀ ਗੱਲ ਆ ਕਿ ਕਿਹਾ ਜਾਂਦਾ ਵੀ ਕੁੜਤਾ ਪਜਾਮਾ ਹੀ ਧਰਮੀ ਬੰਦੇ ਨੂੰ ਪਾਉਣਾ ਚਾਹੀਦਾ, ਪੈਂਟ ਕਮੀਜ਼ ਪਾ ਕੇ ਕਥਾ ਨਹੀਂ ਕਰ ਸਕਦਾ। ਆ ਵੀਰ ਭੁਪਿੰਦਰ ਸਿੰਘ ਜੀ ਦਾ ਬੜਾ ਵਿਰੋਧ ਹੁੰਦਾ ਇਸੇ ਕਰਕੇ, ਅਤੇ ਆ ਇਸੇ ਕਰਕੇ ਆਹ ਡਰੈਸ ਜਿਹੜੀ ਹੈ ਬੜੀ ਕਾਮਯਾਬ ਹੈ, ਅਤੇ ਇਸ ਕਰਕੇ ਭਾਵੇਂ ਮੈਂ ਕਾਰੋਬਾਰੀ ਹਾਂ ਆਦਾ ਜਿੱਦਾਂ ਪ੍ਰੋਫੈਸ਼ਨਲ ਹਾਂ, ਅਤੇ ਇਹ ਪਾ ਲੈਂਦੇ ਹਾਂ ਕਿਉਂਕਿ ਪਹਿਲੀ ਐਕਸੈਪਟੈਂਸ ਇਹਦੇ ਨਾਲ ਹੁੰਦੀ ਹੈ। ਬਾਹਰੀ ਗੱਲ, ਅੰਦਰ ਤੁਹਾਡੇ ਕਿੰਨਾ ਗਿਆਨ ਹੈ ਬਾਅਦ 'ਚ ਵੇਖਣਾ ਕਿਸੇ ਨੇ, ਪਹਿਲਾਂ ਦੇਖਿਆ ਜਾਂਦਾ ਦਾੜੀ ਭੱਜੀ ਹੈ ਇਹ ਬੰਦਾ ਕਿ ਬਾਣੀ ਦੀ ਕਥਾ ਕਰੇਗਾ। ਤੋ ਇਸ ਤਰ੍ਹਾਂ ਕੁਝ ਅਸੀਂ ਮੈਜ਼ਰਿੰਗ ਰਾਡ ਬਣਾ ਲਏ ਨੇ, ਪਰ ਬਾਬੇ ਨਾਨਕ ਨੇ ਇਹ ਗੱਲ ਨਹੀਂ ਕੀਤੀ। ਅਤੇ ਭਾਈ ਗੁਰਦਾਸ ਜੀ ਨੇ ਲਿਖਿਆ ਕਿ ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪੈਰ ਸੰਸਾਰੀ ਕੱਪੜੇ, ਮੰਜੀ ਬੈਠ ਗਿਆ ਉਤਾਰਾ, ਸੰਸਾਰੀ ਕੱਪੜੇ ਪਾ ਲਏ। ਇਸੇ ਕਰਕੇ ਭਾਈ ਲਹਿਣਾ ਜੀ ਨੇ ਪਛਾਣਿਆ ਨਹੀਂ ਸੀ ਕਿ ਇਹ ਬੰਦਾ, ਬਾਬੇ ਨਾਨਕ ਨੂੰ ਹੀ ਪੁੱਛਦੇ ਨੇ ਭਾਈ ਲਹਿਣਾ ਜੀ ਮੈਂ ਬਾਬੇ ਨਾਨਕ ਨੂੰ ਮਿਲਣਾ, ਅਤੇ ਅੱਜ ਅਤੇ ਜੇ ਅੱਜ ਕੱਲ੍ਹ ਵਰਗੇ ਬਾਬੇ ਹੁੰਦੇ ਨਾਲ 10-15 ਚੇਲੇ ਹੁੰਦੇ, ਪਿੱਛੇ ਹੋ ਜਾਓ ਬਾਬਾ ਜੀ ਆ ਰਹੇ ਨੇ, ਅਤੇ ਪਤਾ ਲੱਗਣਾ ਸੀ ਆ ਬਾਬਾ ਨਾਨਕ ਹੈ, ਬਾਬਾ ਨਾਨਕ ਖੇਤਾਂ 'ਚ ਮਿਹਨਤ ਕਰ ਰਿਹਾ। ਅਤੇ ਬਾਬਾ ਜੀ ਜਦੋਂ ਫਿਰ ਅਚੱਲ ਬਟਾਲੇ ਗਏ, ਕਿਉਂਕਿ ਕੋਲ ਸੀ ਲੋਕਲ ਜਾਣਾ ਸੀ, ਉਹਨਾਂ ਨੇ ਉਹ ਗ੍ਰਿਸਤੀਆਂ ਵਾਲੇ ਕੱਪੜੇ ਹੀ ਰੱਖੇ, ਸਾਧੂਆਂ ਵਾਲੇ ਨਹੀਂ ਪਾਏ। ਅਤੇ ਜਦੋਂ ਗੋਸ਼ਟੀ ਹੋਈ, ਪਹਿਲਾਂ ਤਾਂ ਬਾਬਾ ਜੀ ਜਦੋਂ ਆ ਗਏ ਅਚੱਲ ਬਟਾਲੇ, ਕਿਉਂਕਿ ਇਹ ਸਰਦੀਆਂ ਉਤਰਦੀਆਂ ਅਤੇ ਯੋਗੀ ਪਹਾੜਾਂ ਜੰਗਲਾਂ 'ਚੋਂ ਆ ਜਾਂਦੇ ਸੀ, ਮੇਲਾ ਲੱਗਦਾ ਸੀ ਸ਼ਿਵਰਾਤਰੀ ਦਾ, ਯੋਗ ਮਤ ਦਾ ਇਸ਼ਟ ਜਿਹੜਾ ਸ਼ਿਵਜੀ ਭਗਵਾਨ, ਅਤੇ ਉੱਥੇ ਉਹਨਾਂ ਦੀ ਸ਼ਿਵਰਾਤਰੀ 'ਤੇ ਆਪਣੇ ਆਪਣੇ ਡੇਰੇ ਲਾ ਦਿੰਦੇ ਸੀ। ਅਤੇ ਜਦੋਂ ਬਾਬਾ ਜੀ ਗਏ, ਲੋਕ ਉਹਨਾਂ ਨੂੰ ਮੰਨਦੇ ਸੀ, ਜਦੋਂ ਬਾਬਾ ਜੀ ਗਏ ਲੋਕ ਉੱਠ ਉੱਠ ਕੇ ਯੋਗੀਆਂ ਕੋਲੋਂ ਬਾਬਾ ਜੀ ਕੋਲ ਚਲੇ ਗਏ, ਕਿਉਂਕਿ ਬਾਬਾ ਨਾਨਕ ਉਦੋਂ ਤੱਕ ਸਾਰੇ ਪਾਸੇ ਬੜੇ ਮਸ਼ਹੂਰ ਹੋ ਚੁੱਕੇ ਨੇ। ਅਤੇ ਭਾਈ ਗੁਰਦਾਸ ਜੀ ਨੇ ਲਿਖਿਆ ਵੀ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਲੋਕ ਉਲਟ ਕੇ ਪੈ ਗਏ, ਸਗਲੀ ਉਲਟ ਪਈ ਲੋਕਾਈ। ਜਦੋਂ ਇਹ ਗੱਲ ਹੋਈ, ਲੋਕ ਯੋਗੀਆਂ ਕੋਲ ਉੱਠ ਉੱਠ ਕੇ ਬਾਬਾ ਜੀ ਕੋਲ ਚਲੇ ਗਏ, ਯੋਗੀਆਂ ਨੂੰ ਗੁੱਸਾ ਆ ਗਿਆ, ਅਤੇ ਗੁੱਸਾ ਆ ਗਿਆ ਅਤੇ ਫਿਰ ਉਹਨਾਂ ਨੇ ਖਾਧੀ ਖੁੰਸ ਜੁਗੀਸ਼ਰਾਂ ਗੋਸ਼ਟ ਕਰਨ ਸਭਾ ਉਠਾਈ। ਅਤੇ ਪਹਿਲਾ ਜਿਹੜਾ ਸਵਾਲ ਕੀਤਾ, ਪੁੱਛਿਆ ਯੋਗੀ ਭੰਗਰਨਾਥ, ਤੋ ਦੁੱਧ ਵਿੱਚ ਕਿਉਂ ਕਾਂਜੀ ਪਾਈ? ਅਸੀਂ ਸਾਰੇ ਗੁਰਬਾਣੀ ਨੂੰ ਜੜ ਪੜ੍ਹਨ ਸੁਣਨ ਵਾਲੇ ਜਾਣਦੇ, ਉਹਨਾਂ ਨੇ ਕਿਹਾ ਪਹਿਲਾ ਕੰਮ ਹੈ ਤੂੰ ਗਲਤ ਕੀਤਾ, ਕੱਪੜੇ ਕਿਹੜੇ ਪਾ ਲੈ ਨੇ, ਤੁਸੀਂ ਸਾਨੂੰ ਮਿਲੇ ਸੋ ਸਾਧੂਆਂ ਦੇ ਭੇਸ਼ ਵਿੱਚ ਸੋ, ਅਤੇ ਹੁਣ ਤੁਸੀਂ ਆ ਦੁੱਧ ਵਿੱਚ ਕਾਂਜੀ ਪਾਈ ਆ, ਦੁੱਧ 'ਚੋਂ ਮੱਖਣ ਨਹੀਂ ਨਿਕਲਣਾ, ਕਾਂਜੀ ਨਾਲ ਦੁੱਧ ਫਟ ਜਾਣਾ, ਅਤੇ ਇਹ ਤੁਸੀਂ ਗ੍ਰਹਿਸਥ ਅਤੇ ਉਦਾਸ ਦਾ ਭਾਵ ਭਗਤੀ ਦਾ ਅਤੇ ਇਹ ਸੰਸਾਰ ਦਾ ਗ੍ਰਹਿਸਥ ਦਾ ਮੇਲ ਕਰਾ ਦਿੱਤਾ, ਜਿਹਦਾ ਮੇਲ ਹੀ ਨਹੀਂ। ਅਤੇ ਬਾਬਾ ਜੀ ਨੇ ਜੋ ਜਵਾਬ ਦਿੱਤਾ ਬਕੌਲ ਭਾਈ ਗੁਰਦਾਸ ਜੀ ਕਿ ਹੋਏ ਅਤੀਤ ਗ੍ਰਹਿਸਥਾ, ਜਾਂ ਆਪਾਂ ਕੇਵਲ ਟੂਕ ਮਾਤਰ ਗੱਲ ਕਰ ਰਹੇ ਹਾਂ, ਕਿ ਉਹਨਾਂ ਨੇ ਕਿਹਾ ਵੀ ਤੁਸੀਂ ਕੀ ਕਰਦੇ ਹੋਏ ਅਤੀਤ ਗ੍ਰਹਿਸਥ ਤਜ ਫਿਰ ਉਹਨੂੰ ਕਹਿ ਘਰ ਮੰਗਣ ਜਾਈ। ਅੱਜ ਇਹਨਾਂ ਨੂੰ ਰੱਦ ਕਰ ਜਾਂਦੇ ਹੋ ਵੀ ਇਹ ਜਿਹੜੇ ਨੇ ਬਾਲ ਬੱਚੇਦਾਰ ਨੇ, ਗੰਦੇ ਨੇ, ਇਹ ਅਪਵਿੱਤਰ ਬੰਦੇ ਨੇ, ਭਗਤੀ ਨਹੀਂ ਕਰ ਸਕਦਾ ਗ੍ਰਹਿਸਥੀ ਬੰਦਾ, ਇਸਤਰੀ ਜਿਹੜੀ ਹੈ ਉਹ ਰੁਕਾਵਟ ਹੈ, ਬਲਕਿ ਆਤਮਕ ਜੀਵਨ ਬੰਦੇ ਦਾ ਖਾ ਜਾਂਦੀ ਹੈ। ਉਹਨੂੰ ਵਾਗਣ ਕੇ ਆਪਣੇ ਗ੍ਰੰਥਾਂ 'ਚ ਦਾਮ ਕਾਢ ਵਾਗਣ ਲਾਇਆ, ਮਾਂ ਉਹ ਕਹੇ ਮੇਰਾ ਪੂਤ ਵਿਆਹਿਆ, ਮਾਂ ਖੁਸ਼ ਹੁੰਦੀ ਮੈਂ ਪੁੱਤਰ ਵਿਆਹ ਕੇ ਲਿਆਈ ਹਾਂ, ਅਤੇ ਉਹਨੂੰ ਮਾਂ ਨੂੰ ਪਤਾ ਨਹੀਂ ਵਾਗਣ ਲੈ ਇਹ ਜਿਹੜਾ ਇਹਨੂੰ ਖਾ ਜਾਏਗੀ ਇਹਦਾ ਜੀਵਨ। ਤੋ ਇਸ ਤਰ੍ਹਾਂ ਦਾ ਮਤ ਇਸਤਰੀ ਬਾਰੇ ਤਾਂ ਹੈਰਾਨੀ ਆ ਵੀ ਇਸਤਰੀ ਦੁਆਰਾ ਪੈਦਾ ਹੋਏ ਮਾਂ ਨੂੰ ਹੀ ਰੱਦ ਕਰ ਰਹੇ ਨੇ, ਜਿਹੜੇ ਰਸਤੇ ਸੰਸਾਰ 'ਚ ਆਏ ਨੇ ਉਹ ਰਸਤੇ ਨੂੰ ਨਿੰਦ ਰਹੇ ਨੇ। ਹੋਏ ਅਤੀਤ ਗ੍ਰਸਤ ਤਜ ਫਿਰ ਉਹਨੂੰ ਕਿ ਘਰ ਮੰਗਣ ਜਾਈ, ਉਹਨਾਂ ਕੋਲ ਮੰਗਣ ਜਾਂਦੇ ਨੇ, ਕੋਈ ਜਵਾਬ ਨਹੀਂ ਇਸ ਗੱਲ ਦਾ, ਹਾਲਾਂ ਭੇਖ ਦੀ ਗੱਲ ਸੀ, ਕੋਈ ਆਤਮਕ ਗੱਲਾਂ ਨਹੀਂ ਸਨ। ਅਤੇ ਆਤਮਕ ਗੱਲਾਂ ਕੀਤੀਆਂ, ਫਿਰ ਕਹਿਣ ਲੱਗੇ ਕਿ ਕਿਹੜੀ ਕਰਾਮਾਤ ਤੁਸੀਂ ਲੋਕਾਂ ਨੂੰ ਦਿਖਾਈ? ਅਸੀਂ ਤਾਂ ਕਰਾਮਾਤਾਂ ਦੀਆਂ ਗੱਲਾਂ ਕਰਦੇ ਹਾਂ, ਤੁਸੀਂ ਜੱਗ ਨੂੰ ਕਿਹੜੀ ਕਰਾਮਾਤ ਦਿਖਾਈ ਹੈ? ਅਤੇ ਬਾਬਾ ਜੀ ਬਾਰੇ ਲਿਖਿਆ ਭਾਈ ਗੁਰਦਾਸ ਜੀ ਨੇ
ਵੀ ਪਾ ਜੋਗੀ ਪੁੱਛਦੇ ਨੇ ਵੀ ਕਿਹੜੀ ਕਰਾਮਾਤ ਤੁਸੀਂ ਦੁਨੀਆ ਨੂੰ ਵਿਖਾਈ ਹੈ, ਸਾਨੂੰ ਵੀ ਕੁਝ ਵਿਖਾ। ਅਤੇ ਉਹਨਾਂ ਨੇ ਕਿਹਾ ਕੁਛ ਵਿਖਾ ਲਿਆ ਸਾਨੂੰ ਵੀ, ਤੋਂ ਤੋਂ ਇੱਕ ਢਿੱਲ ਅਵੇ ਹੀ ਲਾਈ, ਬਾਬਾ ਆਖੇ ਨਾਥ ਜੀ ਅਸਾਂ ਵੇਖਿਆ ਜੋਗੀ ਵਸਤ ਨਾ ਕਾਈ। ਵਿਖਾਉਣ ਜੋਗੀ ਕੋਈ ਚੀਜ਼ ਨਹੀਂ ਹੈ, ਗੁਰਸੰਗਤ ਬਾਣੀ ਬਿਨਾਂ ਦੂਜੀ ਓਟ ਨਹੀਂ ਹੈ ਰਾਈ। ਦੇਖੋ ਆ ਜਵਾਬ ਬਾਬੇ ਨਾਨਕ ਨੇ ਦਿੱਤਾ, ਸਾਡੇ ਕੋਲ ਕੋਈ ਐਸੀ ਕਰਾਮਾਤ ਨਹੀਂ ਹੈ, ਕੇਵਲ ਗੁਰੂ ਦੀ ਸੰਗਤ ਅਤੇ ਗੁਰੂ ਦਾ ਉਪਦੇਸ਼ ਜਿਹਨੂੰ ਬਾਣੀ ਕਹਿੰਦੇ। ਇਹ ਇੱਕੋ ਨੁਕਤਾ ਦੱਸਿਆ ਵੀ ਆਹ ਗੁਰੂ ਦਾ ਉਪਦੇਸ਼ ਜਿਹੜਾ ਇਹੀ ਹੈ ਸਾਡੇ ਕੋਲ। ਅਤੇ ਅੱਗੇ ਵੀ ਉਹਨਾਂ ਨੇ ਭਾਈ ਗੁਰਦਾਸ ਜੀ ਨੇ ਲਿਖਿਆ, ਬਾਬਾ ਆਖੇ ਨਾਥ ਜੀ ਸ਼ਬਦ ਸੁਣੋ ਸੱਚ ਮੁੱਖੋਂ ਆਲਾਈ, ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਸਾਥੇ ਨਾ। ਨਾਮ ਤੋਂ ਬਗੈਰ ਭਾਵ ਰੱਬ। ਹੁਣ ਨਾਮ ਦੀ ਗੱਲ ਵੀ ਆਪਾਂ ਨੂੰ ਪਤਾ ਨਹੀਂ ਹੈ, ਨਾਮ ਨੂੰ ਵੀ ਆਪਾਂ ਕੇਵਲ ਨਾਉਣ ਹੀ ਸਮਝਿਆ, ਭਾਵੇਂ ਨਾਉਣ ਵੀ ਹੈ ਪਰ ਨਾਮ ਦਾ ਮਤਲਬ ਹੈ ਹਸਤੀ। ਨਾਮ ਹੈ ਇੱਕ ਸਰੀਰ ਦਾ, ਜੋਗਿੰਦਰ ਸਿੰਘ ਹੈ, ਚਾਰ ਅਤੇ ਛੇ ਅੱਖਰਾਂ ਦਾ ਨਾਂ ਹੈ, ਪਰ ਜੋਗਿੰਦਰ ਸਿੰਘ ਚਾਰ ਛੇ ਅੱਖਰ ਨਹੀਂ ਆ। ਜੋਗਿੰਦਰ ਸਿੰਘ ਦੀ ਸਾਰੀ ਹਸਤੀ ਜਿਹੜੀ ਉਹ ਅੱਖਰ ਰਿਪ੍ਰੈਜੈਂਟ ਕਰਦੇ ਨੇ। ਨਾਮ ਜਿਹੜਾ ਕਿਸੇ ਹਸਤੀ ਦਾ ਪ੍ਰਤੀਕ ਹੈ। ਰੱਬ ਜਿਹੜਾ ਉਹ ਸਾਰੇ ਵਿਆਪਤ ਹੈ, ਰੱਬ ਦੋ ਅੱਖਰਾਂ ਦਾ ਜੋੜ ਨਹੀਂ ਹੈ। ਅੱਲਾ ਦੋ ਅੱਖਰਾਂ ਦਾ ਜੋੜ ਹੈ, ਰਾਮ ਦੋ ਅੱਖਰਾਂ ਦਾ ਜੋੜ ਹੈ, ਪਰ ਦੋ ਅੱਖਰ ਰੱਬ ਨਹੀਂ ਹਨ। ਦ ਹੋਲ ਐਗਜ਼ਿਸਟੈਂਸ ਆਫ ਗੋਡ ਇਜ਼ ਕਾਲਡ ਨਾਮ। ਰੱਬ ਦੀ ਸਮੁੱਚੀ ਹਸਤੀ ਨੂੰ ਨਾਮ ਕਿਹਾ, ਅਤੇ ਉਹ ਹਸਤੀ ਦੇ ਨਾਲ ਸਾਂਝ ਪਾਣੀ, ਪਿਆਰ ਪਾਉਣਾ, ਇਹ ਨਾਮ ਨੂੰ ਧਾਰਨ ਕਰਨਾ। ਅਤੇ ਬਾਬਾ ਜੀ ਨੇ ਕਿਹਾ ਸ਼ਬਦ ਸੁਣੋ ਸੱਚ ਮੁੱਖੋਂ ਲਾਈ, ਬਾਝੋ ਸੱਚੇ ਨਾਮ ਦੇ ਹੋਰ ਕਰਾਮਾਤ ਸਾਥੇ ਨਾਹੀਂ, ਬਸਤਰ ਪੈਰੋਂ ਅਗਨ ਕੇ ਬਰਫ ਹਿਮਾਲੇ ਮੰਦਰ ਛਾਈ। ਭਾਈ ਗੁਰਦਾਸ ਜੀ ਨੇ ਅੱਗੇ ਇਸ ਗੱਲ ਨੂੰ ਕੀਤਾ। ਇਹ ਜਿਹੜੀ ਗੱਲ ਭਾਈ ਗੁਰਦਾਸ ਜੀ ਨੇ ਲਿਖੀ ਹੈ, ਇਹ ਬਾਬੇ ਨਾਨਕ ਦੀ ਬਾਣੀ 'ਚ ਹੈ, ਉਹਨਾਂ ਦੇ ਸਲੋਕ ਨੇ ਬਾਬੇ ਨਾਨਕ ਜੀ ਦੇ, ਜਿਹਦੇ 'ਚ ਉਹਨਾਂ ਨੇ ਲਿਖਿਆ, ਪੈਰਾਂ ਅਗਨ ਹਿਵੇ ਕਰ ਬਾਂਧਾ ਭੋਜਨ ਸਾਰ ਕਰਾਈ। ਬਾਬਾ ਜੀ ਨੇ ਕਿਹਾ ਵੀ ਜੇ ਤੁਸੀਂ ਕਹਿੰਦੇ ਹੋ ਵੀ ਠੀਕ ਹੈ ਕਰਾਮਾਤਾਂ ਹੁੰਦੀਆਂ, ਅਤੇ ਜੇ ਕਰਾਮਾਤਾਂ ਹੋ ਜਾਣ ਤਾਂ ਫਿਰ ਕੀ ਹੋਏਗਾ? ਉਹਨਾਂ ਨੇ ਕਿਹਾ ਜੇ ਮੈਂ ਕਰਾਮਾਤਾਂ ਇੰਨੀਆਂ ਕਰ ਸਕਾਂ, ਕਿਹੋ ਜਿਹੀਆਂ, ਇਹੋ ਜਿਹੀਆਂ ਨਹੀਂ ਕਿ ਸਰੀਰ ਛੋਟਾ ਕਰ ਲਾਂ ਵੱਡਾ ਕਰ ਲਾਂ, ਹਾਲਾਂ ਇਹ ਹੋ ਨਹੀਂ ਸਕਦਾ, ਆਪਾਂ ਸਾਰੇ ਜਾਣਦੇ ਹਾਂ ਇਹ ਜਿਹੜਾ ਫਿਜ਼ੀਕਲ ਸਟਰਕਚਰ ਸਾਡਾ ਬਣਿਆ ਇਹ ਛੋਟਾ ਵੱਡਾ ਇੰਝ ਹੋ ਨਹੀਂ ਸਕਦਾ। ਜੇ ਕੋਈ ਚਾਹੇ ਵੀ ਬੱਚਾ ਛੇ ਮਹੀਨੇ ਦਾ ਇਹਨੂੰ ਖਿੱਚ ਕੇ ਲੰਬਾ ਕਰ ਲਈਏ, ਚਾਰ ਪੰਜ ਫੁੱਟ ਹੋ ਨਹੀਂ ਸਕੇਗਾ ਕਿਸੇ ਤਰੀਕੇ, ਨਾ ਹੌਲਾ ਨਾ ਛੋਟਾ। ਪਰ ਗੱਲਾਂ ਉਡਾਈਆਂ ਗਈਆਂ ਹਨ, ਅਸਲੀਅਤ ਨਹੀਂ ਸੀ। ਇਹ ਮੈਂ ਲੇਟੈਸਟ ਜਿਹੜੇ ਜੋਗੀ ਨੇ ਪਿਛਲੇ ਕੁਝ ਸਾਲਾਂ 'ਚ ਹੋਏ ਨੇ, 20-30 ਸਾਲਾਂ 'ਚ, ਉਹਨਾਂ ਦੀਆਂ ਵੀ ਕਿਤਾਬਾਂ ਪੜ੍ਹੀਆਂ, ਕਿਉਂਕਿ ਦਾਸ ਦਾ ਮੈਂ ਜਾਣਕਾਰੀ ਨਿੱਜੀ ਦੇਣੀ ਚਾਹੁੰਦਾ, ਹਾਲਾਂ ਨਿੱਜੀ ਰੈਫਰੈਂਸ ਘੱਟ ਹੁੰਦੇ ਨੇ, ਪਰ ਤਜਰਬੇ 'ਚੋਂ ਹੀ ਗੱਲਾਂ ਬੰਦਾ ਕਹਿੰਦਾ। ਮੈਂ ਯੋਗ ਮਤ 'ਚ ਅਨੇਕਾਂ ਸਾਲ ਜਵਾਨੀ 'ਚ ਰਿਹਾ, ਜਿਹਦੇ ਕਰਕੇ ਨਿਸ਼ਾਨਾ ਯੋਗੀ ਬਣਨ ਦਾ ਹੀ ਸੀ। ਅਤੇ ਜਿਹੜਾ ਵੀ ਯੋਗ 'ਚ ਜਾਏਗਾ ਉਹ ਇਹਦੀਆਂ ਸਿੱਧੀਆਂ ਦੇਖਣਾ ਚਾਹੇਗਾ, ਹਰ ਕੋਈ ਚਾਹੇਗਾ ਸਾਨੂੰ ਕੁਝ ਤਾਕਤਾਂ ਪ੍ਰਾਪਤ ਹੋ ਜਾਣ। ਅਤੇ ਰਾਜੇ ਭਰਥਰੀ ਵਰਗੇ ਰਾਜਪਾਟ ਛੱਡ ਕੇ ਜੋਗੀਆਂ ਦੇ ਚੇਲੇ ਬਣ ਗਏ, ਪਰ ਲਾਲਚ ਨਹੀਂ ਜਾ ਸਕਦਾ। ਕੱਪੜੇ ਪਾ ਲਏ ਸਾਧੂਆਂ ਵਾਲੇ, ਮਨ ਸਾਧੂ ਨਹੀਂ ਬਣਿਆ। ਅਤੇ ਇੱਕ ਦਿਨ ਜਾਂਦਿਆਂ ਪਾਣ ਦੀ ਥੁੱਕ ਪਈ ਹੋਈ ਸੀ, ਪਾਣ ਦੀ ਪੀਕ ਜਿਹਨੂੰ ਕਹਿੰਦੇ ਹਾਂ, ਲਾਲ ਰੰਗ ਦੀ ਹੁੰਦੀ। ਅਤੇ ਰਾਜਾ ਜਿਹੜਾ ਹੀਰੇ ਜਵਾਹਰਾਤ ਦਾ ਜਾਣਨ ਵਾਲਾ ਸੀ, ਦੇਖਿਆ ਲਾਲ ਪਿਆ ਹੋਇਆ, ਅਤੇ ਸੋਚਿਆ ਫਕੀਰ ਬਣ ਗਿਆ, ਹੀਰੇ ਜਵਾਹਰਾਤ ਛੱਡ ਆਇਆ ਆਪਣੇ ਖਜ਼ਾਨੇ ਦੇ। ਲੇਕਿਨ ਲਾਲਚ ਨਹੀਂ ਜਾ ਸਕਦਾ, ਇਸਤਰੀ ਤਿਆਗ ਸਕਦਾ, ਕਾਮ ਦਾ ਤਿਆਗ ਨਹੀਂ ਹੋ ਸਕਦਾ। ਤੁਸੀਂ ਅੰਨ ਤਿਆਗ ਕਰ ਸਕਦੇ ਹੋ, ਭੁੱਖ ਦਾ ਤਿਆਗ ਨਹੀਂ ਹੋ ਸਕਦਾ, ਬਿਸਤਰਾ ਤਿਆਗ ਸਕਦੇ ਹੋ, ਨੀਂਦ ਦਾ ਤਿਆਗ ਨਹੀਂ ਹੋ ਸਕਦਾ। ਇਹ ਸੱਚਾਈਆਂ ਸੀ ਜੋ ਧਰਮ ਦਾ ਖੇਤਰ ਦੱਸਦਾ ਸਾਨੂੰ। ਅਤੇ ਲਾਲਚ ਆਇਆ ਵੀ ਚਲੋ ਚੁੱਕੀ ਲਵਾਂ, ਕੀਮਤੀ ਚੀਜ਼ ਹੈ, ਪਛਾਣੂ ਹੈ। ਮਾਰਿਆ ਹੱਥ, ਚੁੱਕਣ ਲੱਗਾ, ਹੱਥ ਲਿਬੜ ਗਿਆ ਪਾਣ ਦੀ ਥੁੱਕ ਨਾਲ, ਜਲੀਲ ਹੋਇਆ। ਇਹ ਜੋਗੀਆਂ ਦੇ ਪਿੱਛੇ ਲੱਗਣ ਵਾਲੇ ਰਾਜਿਆਂ ਦਾ ਹਾਲ ਹੈ। ਅਤੇ ਬਾਬਾ ਨਾਨਕ ਜੀ ਨੇ ਜਦੋਂ ਇਹ ਗੱਲਾਂ ਦੱਸੀਆਂ, ਉਹਨਾਂ ਨੇ ਕਿਹਾ ਵੀ ਜੇ ਮੈਂ ਅੱਗ ਦੇ ਕੱਪੜੇ ਪਾ ਲਵਾਂ, ਦੇਖੋ ਛੋਟੇ ਵੱਡੇ ਹੋਣਾ ਕੋਈ ਵੱਡੀ ਗੱਲ ਨਹੀਂ, ਮੈਂ ਤੁਹਾਡੇ ਮਨ ਦੀ ਗੱਲ ਬੁੱਝ ਲਵਾਂ। ਇਹਦੀਆਂ ਸਿੱਧੀਆਂ ਇਸ ਤਰ੍ਹਾਂ ਦੀਆਂ ਜਿਹੋ ਜਿਹੀਆਂ ਦੱਸੀਆਂ ਗਈਆਂ ਹੈ ਨਹੀਂ ਆ, ਕਿਉਂਕਿ ਕਦੇ ਨਾ ਇਤਿਹਾਸ ਵਿੱਚ ਸਾਬਤ ਹੁੰਦੀਆਂ, ਮਨੁੱਖਤਾ ਦਾ ਇਤਿਹਾਸ ਕੱਢ ਲਓ, ਅਤੇ ਨਾ ਖੁਦ ਜਿਹੜੇ ਲੇਟੈਸਟ ਜੋਗੀ ਮੈਂ ਤੁਹਾਨੂੰ ਦੱਸਦਾ ਰਿਹਾ ਕਿ ਬਹੁਤ ਸਾਲ ਪਹਿਲਾਂ ਮੈਨੂੰ ਯੋਗ ਮਤ ਅਤੇ ਗੁਰਮਤ 'ਤੇ ਪਹਿਲੀ ਵਾਰ ਇੱਕ ਲੈਕਚਰ ਦੇਣਾ ਸੀ ਇੱਕ ਕੈਂਪ ਦੇ ਅੰਦਰ, ਅਤੇ ਉਦੋਂ ਮੈਨੂੰ ਮਿਹਨਤ ਕਰਨੀ ਪਈ। ਦਿੱਲੀ ਰਹਿੰਦਾ ਸੀ ਮੈਂ, ਉੱਥੇ ਬਹੁਤ ਵੱਡੀ ਲਾਇਬ੍ਰੇਰੀ 'ਚ ਲੇਟੈਸਟ ਜੋਗੀਆਂ ਦੀਆਂ ਪੜ੍ਹੀਆਂ। ਉਹਨਾਂ ਨੇ ਵੀ ਕਿਹਾ ਵੀ ਇਸ ਤਰ੍ਹਾਂ ਦੀਆਂ ਕਰਾਮਾਤਾਂ ਕਦੇ ਵੇਖੀਆਂ ਨਹੀਂ ਗਈਆਂ, ਹੋਈਆਂ ਨਹੀਂ ਆ, ਕੁਝ ਗੱਲਾਂ ਹੋ ਸਕਦੀਆਂ। ਅਤੇ ਸਾਡੇ ਅੰਦਰ ਵੀ ਇਹ ਗੱਲਾਂ, ਇਹ ਅੱਜ ਤੱਕ ਆਪਾਂ ਇਹ ਗੱਲਾਂ ਕਰਨੀਆਂ, ਡਿਟੇਲ ਵਿੱਚ ਸਮਾਂ ਚਾਹੀਦਾ। ਅਤੇ ਇਹ ਕਿਉਂਕਿ ਪ੍ਰਚਾਰ ਇਹਦੇ ਉਲਟਾ ਬੜਾ, ਕਿਉਂਕਿ ਹਰ ਕਰਾਮਾਤੀ ਨੂੰ ਹੀ ਬੰਦਾ ਧਰਮੀ ਸਮਝਦਾ, ਜਾਂ ਧਰਮੀ ਬੰਦਾ ਹੀ ਉਹ ਅੱਜ ਤੱਕ ਕਰਾਮਾਤ ਹੋਵੇ, ਉਹਦੇ ਕੋਲ ਅੰਦਰਲੀ ਤਾਕਤ ਹੋਵੇ, ਜੋ ਕਵੇ ਉਹ ਕਰ ਸਕੇ।
ਇਹ ਨਿਸ਼ਾਨੀਆਂ ਬਣਾ ਲਈਆਂ ਗਈਆਂ ਅਤੇ ਉਹ ਉਹਨਾਂ ਜੋਗੀਆਂ ਨੇ ਵੀ ਲਿਖਿਆ ਇੰਝ ਹੁੰਦਾ ਨਹੀਂ ਹੈ। ਪਰ ਬਾਬੇ ਨਾਨਕ ਨੇ ਕਿਹਾ ਤੁਸੀਂ ਇਹ ਕਰਾਮਾਤ ਇਹ ਛੱਡ ਦਿਓ ਗੱਲਾਂ, ਜਿਵੇਂ ਉਹਨਾਂ ਨੇ ਕਿਹਾ ਵੀ ਜੇ ਯੁਗ ਚਾਰੇ ਆਰ ਜਾ, ਤੂੰ ਥੋੜ੍ਹੀ ਜਿਹੀ 100 ਸਾਲ 200 ਸਾਲ ਦੀ ਉਮਰ ਕੀ ਕਹਿੰਦਾ, ਤੂੰ 4 ਯੁੱਗਾਂ ਦੀ ਉਮਰ ਹੋ ਜਾ ਜੇ ਤੇਰੀ ਦੁਰਜਨ ਤੋਸ਼ ਨਿਆਂ ਅਨੁਸਾਰ ਤੇਰੀ ਗੱਲ ਮੰਨ ਲੈਂਦੇ ਆ, ਫਿਰ ਕੀ ਹੋਏਗਾ 10 ਗੁਣਾ ਵੱਡੀ ਹੋ ਜਾਏ, ਰੱਬ ਦੀ ਨਜ਼ਰ 'ਚ ਪ੍ਰਵਾਨ ਨਹੀਂ ਹੈ ਅਤੇ ਤੇਰਾ ਕੌਡੀ ਮੁੱਲ ਨਹੀਂ। ਅਤੇ ਬਾਬਾ ਜੀ ਕਹਿੰਦੇ ਨੇ ਬਸਤਰ ਪੈਰੋ ਅਗਨ ਕੇ ਬਰਫ ਹਿਮਾਲੇ ਮੰਦਰ ਛਾਈ, ਜੇ ਮੈਂ ਅੱਗ ਦੇ ਕੱਪੜੇ ਪਾ ਲਵਾਂ ਮੇਰੇ ਕੋਲ ਇੰਨੀ ਸਮਰੱਥਾ ਆ ਜਾਏ। ਹੁਣ ਮਾਸ ਵਾਲਾ ਸਰੀਰ ਹੈ, ਅੱਗ ਦੇ ਕੱਪੜੇ ਕੋਈ ਪਾ ਨਹੀਂ ਸਕਦਾ, ਮੰਨ ਲਓ ਪਾ ਲਈਏ ਬਸਤਰ ਪੈਰੋ ਅਗਨ ਕੇ ਬਰਫ ਹਿਮਾਲੇ ਮੰਦਰ ਛਾਈ, ਮੈਂ ਬਰਫ ਦੇ ਵਿੱਚ ਆਪਣਾ ਘਰ ਬਣ। ਹੁਣ ਅੱਗ ਪਾਈ ਹੋਵੇ, ਅੱਗ ਸਾਡੇ ਆਸੇ ਪਾਸੇ ਬਲ ਰਹੀ ਹੈ ਬਰਫ 'ਚ, ਉਹ ਟਿਕ ਨਹੀਂ ਸਕੇਗਾ, ਜਾਂ ਘਰ ਖਤਮ ਹੋਏਗਾ ਜਾਂ ਅੱਗ ਬੁਝੇਗੀ। ਵਿਰੋਧੀ ਤੱਤ ਨੇ ਬਰਫ ਹਿਮਾਲੇ ਮੰਦਰ ਛਾਈ, ਕਰੋ ਰਸੋਈ ਸਾਰ ਦੀ ਸਗਲੀ ਧਰਤੀ ਹਾਕ ਚਲਾਈ। ਇਹ ਭਾਈ ਗੁਰਦਾਸ ਜੀ ਨੇ ਲਿਖਿਆ, ਬਿਲਕੁਲ ਇਹੀ ਜਿਹੜੀ ਗੱਲ ਹੈ ਉਹ ਬਾਬੇ ਨਾਨਕ ਨੇ ਵੀ ਕਿਹਾ ਅਤੇ ਉਹ ਬਾਬਾ ਜੀ ਬਾਰੇ ਕਹਿ ਰਹੇ ਨੇ ਭਾਈ ਗੁਰਦਾਸ ਜੀ ਵੀ ਉਹਨਾਂ ਨੇ ਕਿਹਾ ਜਿਵੇਂ ਅੱਗ ਦੇ ਕੱਪੜੇ ਪੈ ਲਵਾਂ ਬਰਫ਼ 'ਚ ਘਰ ਬਣਾ ਕੇ ਵਿੱਚ ਰਵਾਂ ਰਹਿ ਸਕਾਂ, ਲੋਹਾ ਜਿਹੜਾ ਸਾਰ ਲੋਹੇ ਨੂੰ ਕਹਿੰਦੇ, ਲੋਹੇ ਦਾ ਭੋਜਨ ਬਣਾ ਕੇ ਖਾ ਸਕਦਾ, ਪਰ ਜੇ ਖਾ ਸਕਾਂ ਕਰੂੰ ਰਸੋਈ ਸਾਰ ਦੀ ਸਗਲੀ ਧਰਤੀ ਹੱਕ ਚਲਾਈ, ਸਾਰੀ ਧਰਤੀ ਨੂੰ ਆਪਣੇ ਕੰਟਰੋਲ 'ਚ ਲਾ ਲਾਂ, ਇਹ ਬਲ ਰੱਖਾਂ ਆਪ ਵੀ ਜਿਸ ਆਖਾਂ 'ਤੇ ਸਪਾਸ ਕਰਾਈਏ। ਅਤੇ ਇਹ ਤੋਂ ਪਹਿਲਾਂ ਜਿਹੜੀ ਇੱਕ ਤੁੱਕ ਹੈ ਵੀ ਤੋਲੀ ਧਰਤ ਆਕਾਸ਼ ਤੋਂ ਪਿੱਛੇ ਛਾਬੇ ਟੰਕ ਚੜਾਈ, ਤੱਕੜੀ ਲੈ ਕੇ ਧਰਤੀ ਆਕਾਸ਼ ਦੇ ਸਾਰੇ ਪਦਾਰਥ ਤੋਲ ਲਓ, ਪਿੱਛੇ ਵੱਟਾ ਕਿਹੜਾ ਪਾਵਾਂ, ਇੱਕ ਅੱਧੇ ਗ੍ਰਾਮ ਦਾ ਟੰਕ ਪੁਰਾਣਾ ਵੇਟ ਹੈ, ਇੱਕ ਅੱਧੇ ਗ੍ਰਾਮ ਦਾ ਇੰਨਾ ਕੁ ਵੱਟਾ ਹੁੰਦਾ, ਉਹ ਟੰਕ ਚੜਾ ਕੇ ਜਿਹੜੀ ਧਰਤੀ ਅਤੇ ਆਕਾਸ਼ ਦੋਵੇਂ ਤੋਲ ਲਵਾਂ, ਤੋਲੀ ਧਰਤ ਆਕਾਸ਼ ਤੋਂ ਪਿੱਛੇ ਛਾਬੇ ਟੰਕ ਚੜਾਈ, ਇਹ ਬਲ ਰੱਖਾਂ ਆਪ ਵਿੱਚ ਜਿਸ ਆਖਾਂ 'ਤੇ ਸਪਾਸ ਕਰਾਈ, ਸਤਨਾਮ ਬਿਨ ਬਾਦਰ ਛਾਈ, ਸੱਚੇ ਨਾਮ ਤੋਂ ਬਗੈਰ ਇੰਨੀਆਂ ਸ਼ਕਤੀਆਂ ਵੀ ਜੇ ਹੋਣ, ਜਿਹੜੀਆਂ ਹੋ ਨਹੀਂ ਸਕਦੀਆਂ ਪਰ ਜੇ ਹੋਣ ਵੀ, ਅਤੇ ਬੱਦਲ ਦੀ ਛਾਂ ਵਾਂਗ ਨੇ ਵਿਅਰਥ ਨੇ, ਜਿਹੜੀ ਬੱਦਲ ਦੀ ਛਾਂ ਕਿਸੇ ਨੂੰ ਸੁੱਖ ਨਹੀਂ ਦਿੰਦੀ, ਠੰਡ ਨਹੀਂ ਦਿੰਦੀ, ਲਾਭ ਕੋਈ ਨਹੀਂ, ਆਈ ਤਾਂ ਗਈ। ਅਤੇ ਇਹ ਭਾਈ ਗੁਰਦਾਸ ਜੀ ਬਾਬਾ ਨਾਨਕ ਜੀ ਬਾਰੇ ਕਹਿੰਦੇ, ਤਾਂ ਬਾਬਾ ਨਾਨਕ ਜੀ ਨੇ ਵੀ ਇਹੀ ਗੱਲਾਂ ਕੀਤੀਆਂ ਸੀ, ਬਿਲਕੁਲ ਉਹੀ ਸਲੋਕ 'ਚ ਹੈ। ਅਤੇ ਆਪਾਂ ਅੱਗੇ ਚੱਲੀਏ, ਅਤੇ ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸ਼ਾਂਤ ਸਿੱਧਾਂ ਵਿੱਚ ਆਏ। ਹੁਣ ਦੇਖੋ ਆਹ ਗੋਸ਼ਟੀਆਂ ਦਾ ਲਾਭ ਹੈ, ਬਾਬਾ ਨਾਨਕ ਵਿਰੋਧੀਆਂ ਨਾਲ ਵੀ ਗੋਸ਼ਟੀਆਂ ਕਰਦਾ ਸੀ ਅਤੇ ਭਰਾਵਾਂ ਨਾਲ ਵੀ ਵਿਚਾਰਾਂ ਨਹੀਂ ਕਰ ਸਕਦੇ, ਡਾਂਗਾਂ ਚੁੱਕ ਕੇ ਆ ਜਾਂਦੇ ਨੇ ਕਈ ਵਾਰੀ। ਹਾਲਤ ਬਾਬੇ ਨਾਨਕ ਦੇ ਪੈਰੋਕਾਰ ਆ, ਬਾਬਾ ਨਾਨਕ ਮੰਦਰਾਂ ਮਸਜਿਦਾਂ ਜਾ ਕੇ ਡੇਰੀਆਂ ਜੋਗੀਆਂ ਦੇ ਮੱਠਾਂ 'ਚ ਜਾ ਕੇ ਵਿਚਾਰਾਂ ਕਰਦਾ, ਪਰ ਅੱਜ ਵਿਚਾਰ ਚਰਚਾ ਗੁਰਸਿੱਖ ਆਪਣੇ ਭਰਾਵਾਂ ਨਾਲ ਵੀ ਨਹੀਂ ਕਰਦਾ, ਜਿਹਨਾਂ ਸੱਜਣਾਂ ਨੂੰ ਸਿਧਾਂਤ ਮਿਲਿਆ, ਇੱਕਾ ਬਾਣੀ ਇੱਕ ਸ਼ਬਦ, ਇੱਕ ਗੁਰ ਇੱਕੋ ਸ਼ਬਦ ਵਿਚਾਰ, ਇੱਕੋ ਗੁਰੂ ਦੇ ਮੰਨਣ ਵਾਲਿਆਂ, ਗੁਰੂ ਗ੍ਰੰਥ ਸਾਹਿਬ ਬਾਣੀ ਗੁਰੂ ਦੇ, ਪਰ ਵਿਚਾਰਾਂ ਦਾ ਬਹੁਤ ਵੱਡਾ ਫਰਕ ਆ ਗਿਆ ਇਹਦੇ ਪਿੱਛੇ, ਜੋ ਪ੍ਰੋਬਲਮ ਨੇ ਤੁਸੀਂ ਸੁਣ ਰਹੇ ਹੋ। ਅਤੇ ਇਸ ਤਰ੍ਹਾਂ ਬਾਬਾ ਜੀ ਨੇ ਉਹਨਾਂ ਨੂੰ ਜਦੋਂ ਕਿਹਾ ਅਤੇ ਸ਼ਬਦ ਸ਼ਾਂਤ ਸਿੱਧਾਂ 'ਚ ਆਈ, ਅਤੇ ਪਹਿਲੇ ਵੀ ਆਇਆ ਭਾਈ ਗੁਰਦਾਸ ਜੀ ਨੇ ਲਿਖਿਆ, ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋ ਸਪਣਾ ਪੰਥ ਨਿਰਾਲਾ, ਜਾਂ ਸਿੱਧ ਤੰਤਰ ਮੰਤਰ ਪਰ ਕਰ ਝੜ ਪਏ, ਸ਼ਬਦ ਗੁਰੂ ਕੇ ਕਲਾ ਛਪਾਈ। ਸ਼ਬਦ ਕੀ ਹੈ? ਗਿਆਨ, ਵਿਚਾਰ। ਬਾਬੇ ਨਾਨਕ ਨੇ ਵਿਚਾਰ ਦਿੱਤੀ, ਉਹਨਾਂ ਦੀ ਸ਼ਕਤੀ ਉਹ ਵਿਚਾਰਾਂ ਦੇ ਸਾਹਮਣੇ ਕੌਡੀ ਮੁੱਲ ਨਹੀਂ ਰੱਖਦੀ, ਕਿਉਂਕਿ ਇਹ ਗੱਲਾਂ ਹੁੰਦੀਆਂ ਨਹੀਂ ਹਨ, ਕੇਵਲ ਇਹਨਾਂ ਦਾ ਰੌਲਾ ਪਾਇਆ ਜਾਂਦਾ। ਆਪਾਂ ਰਿਧੀਆਂ ਸਿੱਧੀਆਂ ਦੀ ਇੱਕ ਦੋ ਐਗਜ਼ਾਮਪਲ ਲੈ ਕੇ ਸਮਾਪਤੀ ਵੱਲ ਵਧੀਏ। ਪੁਰਾਣੇ ਸਮੇਂ ਦੇ ਅੰਦਰ ਕਿਹਾ ਜਾਂਦਾ ਸੀ, ਲੋਕ ਇਹ ਜੋਗੀ ਲੋਕ ਪਾਣੀ 'ਤੇ ਤਰ ਲੈਂਦੇ ਨੇ, ਜਾਂ ਜਿਹੜੇ ਭਗਤੀ ਕਰਦੇ ਨੇ ਉਹਨਾਂ ਕੋਲ ਤਾਕਤਾਂ ਆਉਂਦੀਆਂ। ਇਹਨਾਂ ਦੀਆਂ ਕਹਾਣੀਆਂ ਤੁਸੀਂ ਸੁਣੀਆਂ ਹੋਣ, ਔਰ ਤੁਸੀਂ ਦੇਖੋਗੇ ਕਿ ਜਿੰਨੇ ਵੀ ਵਹਿਮ ਭਰਮ ਨੇ ਉਹਨਾਂ ਨੂੰ ਤੁਸੀਂ ਪ੍ਰੈਕਟੀਕਲੀ ਕਦੇ ਨਹੀਂ ਦੇਖੋਗੇ ਹੁੰਦੇ ਹੋਣ, ਕੇਵਲ ਉਡਾਈਆਂ ਗਈਆਂ ਗੱਲਾਂ ਨੇ, ਜਿਹਨਾਂ ਨੂੰ ਕਹਿੰਦੇ ਨੇ ਇਹ ਗੁਪਤ ਕਰਾਮਾਤਾਂ ਨੇ। ਬਾਬੇ ਨਾਨਕ ਨੇ ਤਾਂ ਜ਼ਾਰਾ ਕਰਾਮਾਤ ਦਿਖਾਈ, ਜ਼ਾਹਰ ਪੀਰ ਜਗਤ ਗੁਰ ਬਾਬਾ, ਕਿਉਂਕਿ ਉਹਨਾਂ ਨੇ ਜੋ ਆਪਣੀ ਵਿਚਾਰ ਦਿੱਤੀ ਉਹਦੇ ਨਾਲ ਪ੍ਰੈਕਟੀਕਲੀ ਬੰਦਿਆਂ ਨੂੰ ਬਦਲ ਕੇ ਰੱਖ ਦਿੱਤਾ। ਭੂਮੀ ਜੇ ਚੋਰਾਂ ਨੂੰ ਜਿਹੜਾ ਪਰਉਪਕਾਰੀ ਬਣਾਇਆ, ਸੱਜਣ ਜੇ ਠੱਗਾਂ ਨੂੰ, ਮਾਨਸ ਖਾਣਿਆਂ ਨੂੰ, ਵੱਡੇ ਵੱਡੇ ਦੁਨੀ ਚੰਦ ਵਰਗੇ ਪੈਸੇ ਦੇ ਪੀਰਾਂ ਨੂੰ, ਤਰੋੜੀਆ ਜਿਹਨਾਂ ਨੂੰ ਕਹਿੰਦੇ ਸਨ, ਬਦਲ ਕੇ ਰੱਖ ਦਿੱਤਾ। ਇਹ ਹੈ ਜ਼ਾਰਾ ਕਰਾਮਾਤ, ਜ਼ਾਰਾ ਕਰਾਮਾਤ ਕਰਕੇ ਦਿਖਾਉਣੀ। ਅਤੇ ਜਿਹੜੀਆਂ ਗੁਪਤ ਕਰਾਮਾਤਾਂ ਦਾ ਰੌਲਾ ਪਾਇਆ ਜਾਂਦਾ, ਇਹ ਕਿਵੇਂ ਹੁੰਦੀ ਹੈ, ਇਹ ਕੋਈ ਦੱਸ ਨਹੀਂ ਸਕਦਾ, ਹੁੰਦੀਆਂ ਹੀ ਨਹੀਂ, ਦੱਸਣ ਕੀ, ਕਿਉਂਕਿ ਰੌਲਾ ਪਾਇਆ ਗਿਆ। ਪੁਰਾਣੇ ਸਮੇਂ ਦੀ ਗੱਲ ਹੈ ਵੀ ਇੱਕ ਵਾਰੀ ਇੱਕ ਬਾਬਾ ਸੀ ਬਜ਼ੁਰਗ ਘਰ ਦੇ ਵਿੱਚ, ਅਤੇ ਬਜ਼ੁਰਗ ਹੋ ਗਿਆ, ਗਰੀਬ ਬੰਦਾ, ਪਿੰਡ ਪੇਂਡੂ ਬੰਦਿਆਂ ਆਪਾਂ
जानते हैं भी कैश कई बार बहुता नहीं होंदा, पहला तो होंदा ही नहीं सी। तो गरीब बंदा शरीरों भी रह गया, काम कार भी नहीं बहुता कर सकता, हुण धियां पुत्तर नूहां उहदी इज्जत नहीं करदे, सत्कार घट गया। कित्थे अपना मालक रहा सारी उम्र, वह बंदा हुण बुढ़ा वेला नज़र आउंदा। तो आम करके कहिंदे ने भी बाबा मरे तो मंजी छड्डे घटो घट, वह सत्कार नहीं होंदा। तो एक दिन उन्हें एक व्योंत बनाई बाजारों, एक वासनी लैके आया, वासनी अपन थैली नूं कहिंदे आपां, पुराने समय च सोने दीआं मोहरां ते कीमती रुपईए हीरे जवाहरात पाउण वास्ते हुंदीआं सन। कीमती वासनी लैके आया ते घड़े दीआं ठीकरियां तोड़ के उहदे विच पा लईआं। हुण वासनी लक ना बद बन लई ते कदी खोल के खड़का दिया करे, कदी उहनां दी नूहां पुत्तरां नूं झलक विखा दिया करे। नूहां पुत्तर हैरान हो गए, बाबे कोल वासनी ये मोहरां इन्हें कित्थे संभाल के रखियां सन। अगले दिन तो ही वध सेवा होने लग गई बाबे दी, एक नूं दूजी नाल वध के सेवा करती है। पुत्तर आ के बह के पुछदे ने हाल, वो सोचते ने शायद वासनी सानू ही दे जाएगा। तो हुण वध वध के सेवा होंदी रही, जिन्नी देर बाबा जीवंदा रहा वासनी किसी ने दित्ती नहीं ना विखाई, बस झलकारे विखा दिंदा रहा। तो बाद च मर गया, जदों सारे कुछ वेले तो वेले हो के बंदियां ने सोचिया बच्चियां ने कढो वासनी, कढ़िया तो विच्चों ठीकरियां निकलियां, सारा राज तां खुलिया। साध संगत जी वो बिल्कुल इस तरह ये साध बाबे जड़े ने तुहानू वासनी दिखा रहे ने, साढ़े को करामाता ने पल्ले कुछ नहीं। जे इन्हां कोले करामाता हुंदियां ते जंगलां च आउण दी लोड़ नहीं सी, कपड़े दी लोड़ पैंदी गृहस्थियां दे बूहे अगे, अन्न दी लोड़ पैंदी गृहस्थियां दे बूहे अगे, तरले मारदे ने मंगदे ने उत्थे बैठे बिठाए। करामाता नाल राशन पहुँच जांदा बणियां दी दुकान तों, उन्हां कोल बड़िया बनाइया मठियाइया पहुँच जांदियां जे करामात हुंदियां। इन्हां दा रौला बड़ा पाया जांदा खासकर हिंदुस्तान दे अंदर, ते बड़ा कुछ। जे करामात हिंदुस्तान विच हुंदियां इन्हां जोगियां कोल, इन्हां ऋषियां मुनियां कोल, ते हिंदुस्तान 1000 साल गुलाम ना हुंदा। जे इन्हां कोल कोई वशीकरण मंत्र हुंदा ते अबदाली वर्गियां नूं वस विच कर लिया हुंदा, सारा काम ही मुक जाणा सी। ते बाबे नानक ने ते तुहानूं पहला ज्ञानवान कीता सी कि कहो मुगल ना हुआ आंदा, किन्हां ने परचा लाया बाबर दे वेले, जदों उन्होंने कहा कि मंत्र मारो बाबर की फौज अन्नी हो जाए, आ ही ना सके इत्थे मैदाने जंग दे अंदर। लेकिन हुंदा नहीं साध संगत, ये तंत्र मंत्र इस तरह के है नहीं, केवल इन्हों का रौला पाया गया, इन्हों का ढोल दुनिया च बड़ा उच्चा बजाया गया। तो तुसी देखो कि ये जड़े वड्डे वड्डे ऋषि मुनि जिन्हां ने रौला पाया, साढ़े को शक्तियां ने, वो बंदे राक्षा दानवां दी गल आउंदी है। ऋषि विश्वामित्र रामचंद्र जी दे समय दा सब तो वड्डा धर्मी व्यक्ति है, भावें वह खत्रियां चों सी, पर जदों दा राक्षस यज्ञ खराब कर जांदे ने, धर्म कवाउण नहीं देंदे, अधूरा इंसान है, धर्मी बहुत वड्डा कहाउंदा पर अपना धर्म बचाउण दे समर्थ नहीं है, आ के राजे दशरथ कोलों फौज की मंग करदा। जे उहनां कोल कोई मंत्र शक्तियां हुंदियां ते ओ जड़े दानव सन उन्हां दी लत तोड़दे, उन्हां नूं गालो करन ना दिंदे, है नहीं कोई इस तरह प्रैक्टिकली, कदी इतिहास चों तो मिल गया नहीं। जे मिलदियां इस तरह दियां शक्तियां इन्हां बंदियां कोल हुंदियां ते अबदाली वर्गा आ के, आ हुणे दस्सिया सी दलगीर साहब ने कि मथुरा बिंद्रावन दे अंदर हिंदुआं दे खून दी होली ना खेड़दा, आ सोमनाथ दा मंदर किन्नी वारी लुट्टिया गया, ते किस तरह उन्हां पांड्या ने कहा देवी जागेगी, जदों देवी प्रगट होएगी भजा देगी सारियां नूं, होई नहीं, कदे हुंदे नहीं। कहा जांदा भगवान कहिंदा जथा यदा यदा हि धर्मस्य ग्लानिर भवति भारत अभ्युत्थानम धर्मस्य तदात्मनम सुरजाव्यम। ये गीता दे दो श्लोक जड़े बड़े मशहूर ने, अवतारवाद दे संबंध च ने, दोनों रामायण दे आरंभ च आउंदे रहिंदे ने। जदों धर्म दी हानि हुंदी है धरती ते पाप वधदे ने, मैं प्रगट हुंदा भगवान कहिंदा, पर अज तक इन्ने जुलम होए हिंदुस्तान ते कदी भगवान प्रगट नहीं होया। ये जड़ा सो कॉल्ड भगवान है, असली रब जड़ा वो इस तरह के काम नहीं करता, उन्हें खेड बनाई है। इस करके छेवें पातशाह ने इन्हां बंदियां नूं कहा जे जालम दो हत्थां नाल जुलम करता तो वह जुलम का टाकरा भी दो हत्थां नाल कर सकते हैं सी। वो शक्ति वरतदा हथियारां दी ते शरीरक बाहूबल दी फौजां दी, असीं वी ओही शक्ति वरत के ते इहदा मुकाबला कर सकने आ, और कीता। और इत्थों दा मुगल राज खोखला करके सिखां ने, ओ सिख सन जिन्हां नूं कहिंदे सन इह राज करेगा खालसा, कहिंदे ने अपने निशाने अंदर असीं लैणा, इहनां कोल तांते पूरे कपड़े नहीं हन, इहनां कोल हथियार नहीं हन,
आप ही लुकते फिरते हैं मुगलों के कोलों, मुगल शिकार करते हैं इन्हों का शिकारी कुत्तुआ कुत्तिया वाग, पर ये राज करेगा खालसा कही जाते हैं झले ने, पर इतिहास गवाह है कि कुछ साल के अंदर ही पंजाब के अंदर खालसा राज स्थापित किया, पहला मिसलों के रूप च, बाद विच महाराजा रणजीत सिंह दी ताबिया खालसा राज स्थापित होया, जिथे इतों के मुगलों जड़ा जेर करके ते बाहरों सदियों तो जड़े हमलावर आते रहे, पठान आते रहे जिन्ह का कोई मुकाबला नहीं, वह पठाना का मार्शल कौम गिनी गई, अज भी नाटो दिया सारिया देशों फौजा उन्होंने वक्त पाया काबू नहीं कर सके, पठान कोई भी अंग्रेज़ भी काबू नहीं कर सके, जे किया तो सिखा ने किया हरी सिंह नलुए की कमांड के अंदर, तो ये जिन्हों कहें प्रवृत्ति मारा गया संसार के अंदर, इस तरह की कोई गल नहीं है कि तुम मंत्र मारो तो दुश्मन मर जाएगा, ये गल्लां साडे बाबिया ने सिखाइया सानू, ये बाबिया ने, मैं एक बाबे की गल करनी चाहगा कि वह बाबे एक ने 1947 के अंदर मंडी बहावल दीन का एक डेरा सी जिथे हमला हो गया मुसलमानों का, हमला होया तो बाबा जी ने कहा अखंड पाठ रख दो, नाम जपी जाओ अखंड पाठ करी जाओ, आपे दुश्मन आ ही नहीं सकेगा नेड़े, तो उन्होंने मुसलमानों ने आके ताबिया बैठे अखंड पाठियों केसा तो फट फट के उत्थे ही वढ़िया, तो आप वो बाबा जड़ा वो भी सिख ही सी, वो किसी खास रस्ते दौड़ के वापस आ गया, तो फिर हिंदुस्तान च आके बहुत वड्डा डेरा स्थापित किया, मैं ना नहीं लवांगा क्योंकि असी ये पॉलिसी रखते हैं किसी का ना लैके असी गल नहीं करते, क्योंकि सिद्धांतां दी गल है, तो असी सिद्धांतां दी लड़ाई है, जाति लड़ाई साडी किसे नाल नहीं है, तो असी गुरु ग्रंथ साहब के आलंबरदार हाँ, तो असी बाबे नानक के प्रचारक हाँ, तो ये सिद्धांतां दी लड़ाई है, किसी नाल विरोध नहीं, सारे साडे भरा ने, वह भी भरा ने, पर ओ बाबे ने जो कुछ किया इन्हां बाबिया ने अज भी कहिंदे ने वी तुसीं चुपाई दे पाठ करो, संकट आ गया पंजाब दे उत्ते, पंजाब दे अंदर 1,00,000 बंदा मार दिता गया पिछले समय के अंदर, फिगर वध घट हो सकती है, पर मैं कहां जे 10,000-20,000 भी 50,000 भी नौजवान चुन चुन के आ शिकार किया कल दियां सरकारां ने जिहड़ियां साडे आसान थले दबियां होईआं, ते ओ जड़ा ना साडे सिखां दा जड़ा कोई भला है मंत्रां नाल अखंड पाठां नाल मंत्र जाप नाल चुपाइयां नाल नहीं होना, जे इंज हुंदा ते 6वें पातशाह नूं शस्त्र ना फड़ाने पैंदे सिखां नूं, कृपान 6वें पातशाह ने फड़ाई है, 10वें पातशाह ने नहीं, असीं कहिंदे 10वें पातशाह ने खालसा तैयार किया, तो इस तरह कहण तो भाव यह है कि ये जिहड़े बंदे करामाती बणदे ने, मैं एक मिनट की गल एग्जाम्पल केवल कह के समाप्ति करांगा, पुराने समय के अंदर एक बार एक बेड़ी पैंदी सी एक दरिया के उत्ते, तो उत्थे पुल नहीं सी पार जाण वास्ते बेड़ी पैंदी सी, एक साधु आया आके देखिया बेड़ी लंघ चुकी है, तो कहिंदे ने बेड़ी चली गई पार हो गई, मैं एग्जाम्पल दे रहा जिहड़े करामाती साधु ने, तो वह चल गई बेड़ी, हुण आया की है भी वह साधु है टुर पिया पानी ते, कहिंदे ने पानी ते टुरदा टुरदा बेड़ी के पिछे पहुँच गया, भी ज्यों बेड़ी जाके पार होई तो उतर गए बंदे वो तो, बंदे वेख के हैरान के जोगी आ गया पानी के उत्ते तुरदा, सारे ने मत्थे टेकने शुरू कर दिते, पर एक बंदा विच सूझवान सियाणा भी सी, तो वह कहन लगा बाबा जी ये बड़े करामाती हो तुसी कमाल करती है, ये किन्ना समा लग्या तुहानू ये करामात हासिल करन ते, कहिंदे सारी उम्र ही लग गई, कहिंदे बाबा जी सारी उम्र ला के तुसी दो पैसे का काम किया, कहिंदे असी सारे दो दो पैसे दे के बेड़ी ते पार आए, तो तुसी सारी उम्र ला के दो पैसे बचाए ने, ये दो पैसे का काम किया एडी करामात बना ली, दो पैसे का काम किया कि इस करामात ना 10 बंदे तुसी पार ले जा सकते हो, नहीं ले जा सकते, जो कोई साधु उड़ सकता अल्ला उड़दा साधु अज तक किसी ने वेख्या, कई बार पानी तो टुरन का पखंड किया, अखबार जड़े अखबारों इश्तहार दिते गए इश्तहार छपाए गए, भीड़ा लग गई पहले ही कई कई दिन, लेकिन होया कि है कि बाबा आया ही नहीं उत्थे, गल्लां होईयां हिंदुस्तान पखंड बहुत हिंदुस्तान चलता क्योंकि धरती जरखेज हुंदी धरती, पर अफसोस हुंदा कि बाबे नानक की होमलैंड धरती भी जरखेज बन गई है, जरखेज तां बन गई है क्योंकि धर्म की थां नहीं रूढ़ी बन गई है, तो रूढ़ी च खुंबां ते नदीन आपे ही उग पैंदा हुंदा, ते इत्थे तरह तरह के शब्द गुरु के विरोधी देहधारी गुरु जड़े ने
ਉਹ ਬਾਬੇ ਨਾਨਕ ਦੀ ਛਾਤੀ 'ਤੇ ਬੈਠੇ ਨੇ ਅਤੇ ਸਰੇਆਮ ਪੁਸ਼ਤ ਪਨਾਈ ਰਾਜਨੀਤਿਕ ਲੋਕ ਕਰ ਰਹੇ ਨੇ ਅਤੇ ਇਹ ਕੇਵਲ ਕਰਾਮਾਤਾਂ ਦਾ ਢੋਂਗ ਅੱਜ ਤੱਕ ਟੁਰਦਾ ਬੰਦਾ ਪਾਣੀ 'ਤੇ ਕਿਸੇ ਨਹੀਂ ਦੇਖਿਆ। ਕੇਵਲ ਸਿੱਖਿਆ ਦੇਣ ਵਾਸਤੇ ਐਗਜ਼ੈਂਪਲ ਬਣੀਆਂ ਨੇ, ਨਾ ਕੋਈ ਪਾਣੀ 'ਤੇ ਟੁਰ ਸਕਦਾ, ਨਾ ਹਵਾ 'ਚ ਉੱਡ ਸਕਦਾ। ਜੇ ਹਵਾ 'ਚ ਅੱਜ ਚਾਰ ਚਾਰ ਪੰਜ ਪੰਜ ਸੌ ਬੰਦਾ ਉੱਡ ਰਿਹਾ ਅਤੇ ਹਵਾ ਦੇ ਨਿਯਮ ਅਨੁਸਾਰ ਹਵਾਈ ਜਹਾਜ਼ ਉੱਡ ਰਿਹਾ। ਜੇ ਸ਼ਿਪ ਜਾ ਰਿਹਾ ਪਾਣੀ 'ਤੇ ਅਤੇ ਪਾਣੀ ਦੇ ਨਿਯਮ ਲੱਭ ਕੇ ਸਾਇੰਸਦਾਨਾਂ ਨੇ, ਜਿਵੇਂ ਆਰਕਮਿਡੀਜ਼ ਨੇ ਲੱਭਿਆ ਕਿਵੇਂ ਪਾਣੀ 'ਤੇ ਚੀਜ਼ਾਂ ਤੈਰਦੀਆਂ, ਉਹਦਾ ਸਿਧਾਂਤ ਆਪਾਂ ਸਾਰੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਹਾਂ ਵੀ ਜਿੰਨਾ ਪਾਣੀ ਕੋਈ ਚੀਜ਼ ਆਪਣੇ ਥੱਲਿਓਂ ਢਾਂਦੀ ਉਨਾ ਉਹਦਾ ਵੇਟ ਲੋਸ ਹੋ ਜਾਂਦਾ, ਪਾਣੀ 'ਚ ਭਾਰ ਘੱਟ ਜਾਂਦਾ। ਅਤੇ ਇਹ ਚੀਜ਼ਾਂ ਦੇ ਨਾਲ ਅਸੀਂ ਉਸ ਕੌਲੀ ਤੁਸੀਂ ਤਰਾ ਦਿਓ ਪਾਣੀ 'ਚ ਤਰੇਗੀ, ਕੌਲੀ ਨੂੰ ਘੁੱਟ ਇਕੱਠਿਆਂ ਕਰਕੇ ਗੋਲੀ ਬਣਾ ਦਿਓ ਸਟੀਲ ਦੀ ਤਾਂ ਡੁੱਬ ਜਾਂਦੀ ਕਿਉਂਕਿ ਥੱਲਿਓਂ ਪਾਣੀ ਨਹੀਂ ਹਟਾਉਂਦੀ। ਇਹਨਾਂ ਨਿਯਮਾਂ ਅਨੁਸਾਰ ਐਡਾ ਵੱਡਾ ਸ਼ਹਿਰ ਦਾ ਸ਼ਹਿਰ ਹੀ ਸ਼ਿਪ ਦੇ ਰੂਪ ਵਿੱਚ ਜਾ ਰਿਹਾ ਪਾਣੀ 'ਤੇ, ਅਤੇ ਸਾਰੀਆਂ ਗੱਲਾਂ ਜਿਹੜੀਆਂ ਕੋਈ ਕਰਾਮਾਤਾਂ ਨਹੀਂ, ਅਣਹੋਣੀਆਂ ਗੱਲਾਂ ਨਹੀਂ ਹੋ ਸਕਦੀਆਂ। ਇਹ ਨਿੱਕੀ ਜਿਹੀ ਮੱਖੀ ਹੈ, ਇੱਡੇ ਇੱਡੇ ਨਿੱਕੇ ਨਿੱਕੇ ਮੱਛਰ ਨੇ ਬਰਸਾਤਾਂ 'ਚ ਆਉਂਦੇ, ਉਹਨਾਂ ਨੂੰ ਉੱਡਣ ਦੀ ਸਮਰੱਥਾ ਜੇ ਕੁਦਰਤ ਨੇ ਬਣਾ ਕੇ ਦਿੱਤੀ ਉੱਡ ਰਹੇ ਨੇ, ਅਸੀਂ ਨਹੀਂ ਉੱਡ ਸਕਦੇ। ਗੱਲਾਂ ਉਡਾਈਆਂ ਗਈਆਂ, ਗੱਲਾਂ ਬਣਾ ਕੇ ਕੇਵਲ ਲੋਕਾਂ ਨੂੰ ਡਰ ਪਾਏ ਗਏ ਨੇ ਅਤੇ ਵਾਸਣੀ ਦਿਖਾਈ ਗਈ ਹੈ। ਬਾਬੇ ਨਾਨਕ ਨੇ ਕਿਹਾ ਬਾਝੋ ਸੱਚੇ ਨਾਮ ਦੇ ਹੋਰ ਕਰਾਮਾਤ ਸਾਥੇ ਨਾਹੀਂ, ਇਹ ਗੱਲ ਯਾਦ ਰੱਖਣ ਵਾਲੀ ਹੈ। ਪਰ ਤੁਹਾਡੇ ਬਾਬੇ ਨਾਨਕ ਦੇ ਨਾਂ 'ਤੇ ਲਿਖੀਆਂ ਜਨਮ ਸਾਖੀਆਂ ਇਤਿਹਾਸ ਬਾਬੇ ਨੂੰ ਉੱਡਦਾ ਦਿਖਾ ਰਹੇ ਨੇ, ਕਿਤੇ ਕੁਝ ਦਿਖਾ ਰਹੇ ਨੇ ਅਤੇ ਕਿਤੇ ਮੱਖੀਆਂ ਬਣ ਗਏ ਜੋਗੀ। ਬਾਬੇ ਨੇ ਪੰਜ ਤੱਤਾਂ 'ਚ ਤੰਤ ਬਿਲਾ ਅਤੇ ਲੁੱਕੜ ਮੀਚੀ ਬਾਬਾ ਖੇਡ ਰਿਹਾ। ਅਤੇ ਭਾਈ ਗੁਰਦਾਸ ਜੀ ਦੀ ਗਵਾਹੀ ਸੱਚੀ ਕਿ ਉਹ ਗੈਰ ਜਿਹੜੇ ਪ੍ਰਮਾਣਿਕ ਗ੍ਰੰਥ ਨੇ ਉਹਨਾਂ ਦੀ ਗਵਾਹੀ ਸੱਚੀ ਆਪਾਂ ਸਾਰੇ ਜਾਣਦੇ ਹਾਂ। ਸੂਝਵਣ ਸੰਗਤ ਨਾਲ ਇੱਥੇ ਹੀ ਸਮੇਂ ਸਮਾਪਤੀ ਹੈ, ਇੱਥੇ ਹੀ ਖਿਮਾ ਮੰਗਦਾ। ਕੋਈ ਗੁਰਮਤ ਉਲਟ ਕਹਿ ਗਿਆ ਹਾਂ ਗੱਲ ਅਤੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਪ੍ਰੋਫੈਸਰ ਜੋਗਿੰਦਰ ਸਿੰਘ ਜੀ। ਸਿੱਖ ਦਾ ਤਾਂ ਸਿਧਾਂਤ ਹੈ, ਨਾ ਕੋ ਵੈਰੀ ਨਹੀਂ ਬੇਗਾਨਾ, ਕਿਸੇ ਦੇ ਨਾਲ ਆਪਣਾ ਵਿਰੋਧ ਨਹੀਂ ਹੈ। ਪਰ ਜਦੋਂ ਕੋਈ ਧਰਮ ਦੇ ਨਾਂ 'ਤੇ ਸਿੱਖ ਨੂੰ ਗੁੰਮਰਾਹ ਕਰਦਾ ਤਾਂ ਸਾਨੂੰ ਉਹਦੀ ਗੱਲ ਕਰਨੀ ਪੈਂਦੀ ਹੈ। ਮੈਂ ਜਾਣਦਾ ਇੱਕ ਬੀਬੀ ਇੱਥੇ ਪੈਨਸ਼ਨ 'ਤੇ ਰਹਿੰਦੇ ਨੇ ਅਤੇ ਜੇ ਉਹਨੂੰ ਬਾਬਾ ਜੀ ਕਹਿਣ ਕਿ ਤੁਸੀਂ ਆਪਣਾ ਘਰ ਵੇਚ ਕੇ ਮੈਨੂੰ ਸਾਰਾ ਦੇ ਦਿਓ ਤਾਂ ਬੀਬੀ ਸਾਰਾ ਘਰ ਵੇਚ ਕੇ ਦੇਣ ਨੂੰ ਤਿਆਰ ਹੈਗੇ ਨੇ। ਉਹ ਲੁੱਟ ਹੈ। ਔਰ ਮੈਂ ਉਹਨਾਂ ਨੂੰ ਇੱਕ ਵਾਰੀ ਇਹ ਕਿਹਾ ਵੀ ਬੀਬੀ ਜੀ ਤੁਸੀਂ ਮੈਨੂੰ ਇੱਕ ਵੀ ਉਹਨਾਂ ਦੀ ਟੇਪ ਦਿਖਾ ਦਿਓ ਜਿੱਥੇ ਸ਼ਬਦ ਦੀ ਵਿਚਾਰ ਹੁੰਦੀ ਹੋਵੇ, ਇੱਕ ਦਿਨ ਵੀ ਇੱਕ ਵੀ ਟੇਪ ਦਿਖਾ ਦਿਓ, ਮੈਂ ਮੰਨ ਲਵਾਂਗਾ। ਇੱਕ ਵੀ ਟੇਪ ਕਸੈਟ ਨਹੀਂ ਹੈਗੀ ਜਿੱਥੇ ਸ਼ਬਦ ਦੀ ਵਿਚਾਰ ਹੋਵੇ। ਸੋ ਇਹਨਾਂ ਨੇ ਗੱਲ ਇਹ ਹੈ ਵੀ ਅਸੀਂ ਜਿਹੜਾ ਇਹਨਾਂ ਗੱਲਾਂ ਤੋਂ ਛੱਡ ਕੇ ਸਾਡਾ ਅਗੇਨ ਫੋਕਸ ਉੱਥੇ ਹੀ ਆਵੇ ਕਿ ਅਸੀਂ ਸੁਚਿਆਰੇ